जान जान बंगा चणी का के नी मैं तेरा दा ना पुछदी, जान जान बंगा चणी का के नी मैं तेरा दा ना पुछदी। तेरे हुसना दे इक विच मारे तू करके इशारे नी मिलने दी था पुछदी। जान जान बंगा चणी का के नी मैं तेरा दा ना पुछदी, जान जान बंगा चणी का के नी मैं तेरा दा ना पुछदी। जान जान बंगा चणी का के नी मैं तेरा दा ना पुछदी। कांची टीवी नाल जुड़ बैठे जिन्हें भी साढ़े दर्शक हैं यूके यूरोप या दुनिया के किसी भी कोने दे विच आज कांची टीवी दे नाल जुड़ बैठे ने, उन्हां सारे ही देखने वाले साढ़े दर्शकों नूं मेरे वालों जानी रूप समराए और मेरे वड्डे वीर बलबीर कह जी और मेरे वीर विजय मोमी जी कंट्रोल रूम दे विच और कांची टीवी दी पूरी मैनेजमेंट जो है साढ़े सारे वालों साढ़े देखने वाले दर्शकों जय गुरुदेव धन गुरुदेव जय भीम जय बाल्मीक सलाम नमस्ते आदाब और सत श्री अकाल जी। सो जिस तरह तुम जानते हो कि हर हफ्ते असी कांशी टीवी के वेड़े में लैके आईदा है प्रोग्राम अपने विचार और अपने विचारों के असी हमेशा ही हर हफ्ते कोई ना कोई वखरा टॉपिक लैके आईदा है और जिस विषय पर असी वो थोड़े नाल सांझ पाई दी है। सो तुहाडे कोल सांदे ने बहुत बहुत दिल दीयां गहराइयां तो धन्नवाद करदे हां साडे कोलरां दा जो कि इन्ने वधिया वधिया बड़े प्यारे प्यारे बोलां दे नाल साडी हौसला अफजाई करके जांदे आ। साडे जिहड़े बाकी देखण वाले दुनिया दे विच दर्शक हन उहनां नूं तुसीं अपने बोलां राहीं बहुत वधिया वधिया सुनेहे भेजदे हो पैगाम भेजदे हो बहुत बहुत धन्नवाद करदे हां। सो उस ही तरह अज फिर असी लैके आए हाँ कांशी टीवी के वेड़े दे विच प्रोग्राम अपना विचार और अपने विचार दे विच जो अज दा साडा विशा है टॉपिक है वो है बंगा चूड़ियाँ। सो जिस तरह तुसीं जानते हो कि ये एक औरत दा जिस तरह एक दिन भोगल जी कहिंदे सी कि औरत दे 16 शिंगार होंदे ने 16 दे विचों एक ये शिंगार भी इहो जिहा है कि जो औरत नूं ही नहीं बल्कि आप छोटे छोटे बच्चों तो लैके देखिए कदे मेले लगते ने कि बच्चे मेलिया तो जाते हैं छोटी छोटिया गुडिया उन्होंने मापियों कह दिया कि सानू चूड़ियाँ लैके दे चा बड़ा हुंदा बड़ा चा हुंदा जी उन्होंने चूड़ियाँ लैन का। तो उस तो बाद जवान हुंदियां बच्चियां फिर खास करके ब्याह शादी जिस तरह हुंदी है जिस तरह मैं पिछले हफ्ते गया सी इटली अपने इटली दे विच उत्थे साडी पंज जी दा ब्याह सी ते मामियां ने जदों उन्हें चूड़ा पाया देखो जी वह भी एक बहुत खास जाने के उन्होंने वास्ते गल सी जिहड़ा मामियां दा चूड़ा हुंदा जी नानकिया वालों हुंदा। सो वह भी मैं जिहदा कीता ते मैं भी हैरान सी किहो जिहियां देखो ये चूड़ियां दी गल कर रहे हैं बंगा दी। सो इहदे नाल ही साडे कोल आईए पहले कोल लैंदे आ देखे देखदे आ कि साडे पहले कोलर की कहिंदे ने अज चूड़ियां दे। हेलो जी जय गुरुदेव जी कौन है ते कित्थों जी। हेलो जी जय गुरुदेव धन गुरुदेव जी धन गुरुदेव वाह जी धन गुरुदेव साडे भी जतिंदर जलफ जी लगदे ने जे हाँ जी तुहानूं दोनों भावां नूं जय गुरुदेव धन गुरुदेव सत श्री अकाल जी। हां जी सत श्री अकाल अजवा। तो अज जो टॉपिक हैगा वो हैगा वंगा जी सर जी ते मैं शुरू करदा। हां जी घरों गया जी दा सोना नहीं ओ आया कहूगी वंगा निज होनिया कोका जिसने सुहाग दा गवाया ओए होए होए वंगा उन्हें की चिड़ौनिया करोना दी बीमारी पाए पहला ही विछोड़े सी गोलियां नाल फौजी मारे किड्डे वड्डे लोड़े सी गोलियां ना फौजी मारे किड्डे वड्डे लोड़े सी जी जी जेड़ी मां ने पुत पला च गवाया कहूगी वंगा निज होनिया कोका जिसने सुहाग दा गवाया वंगा उन्हें की चराउनिया। तो लाइना ने जी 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 कार थले दे के निर्दोष जी दे मारे सी रब नू प्यारे हो गए कईयां दे प्यारे सी वाह जी वाह
ਕਾਲ ਥੱਲੇ ਦੇ ਕੇ ਨਿਰਦੋਸ਼ ਜੀ ਦੇ ਮਾਰੇ ਸੀ। ਰੱਬ ਨੂੰ ਪਿਆਰੇ ਹੋ ਗਏ ਜਿਨ੍ਹਾਂ ਦੇ ਪਿਆਰੇ ਸੀ। ਜਿਹੜੀ ਭੈਣ ਦਾ ਨਾ ਵੀਰ ਕਰੇ ਆਇਆ, ਕਰੂ ਕੀ ਵੰਗਾ ਨਿਜ ਹੋਣੀਆਂ। ਕੋਕਾ ਜਿਸਨੇ ਸੁਹਾਗ ਦਾ ਗਵਾਇਆ, ਵੰਗਾ ਉਹਨੇ ਕੀ ਚੜਾਉਣੀਆਂ। ਆਖਿਰ ਰਹਿਣਾ ਜੀ, ਦੇਖ ਦੇਖ ਵੰਗਾ ਉਹ ਮਾੜੇ ਦਿਨ ਚੇਤੇ ਆਉਣਗੇ। ਵਣਜਾਰਿਆਂ ਦੇ ਹੋ ਕੇ ਉਹਦੇ ਹਾਸਿਆਂ ਨੂੰ ਰਵਾਉਣਗੇ। ਦੇਖ ਦੇਖ ਵੰਗਾ ਉਹ ਮਾੜੇ ਦਿਨ ਚੇਤੇ ਆਉਣਗੇ। ਵਣਜਾਰਿਆਂ ਦੇ ਹੋ ਕੇ ਉਹਦੇ ਹਾਸੇ ਨੂੰ ਰਵਾਉਣਗੇ। ਜਿਹਨੂੰ ਮੌਤ ਅਨਹੋਣੀ ਨੇ ਰਲਾਇਆ, ਕਰੂ ਕੀ ਵੰਗਾ ਨਿਜ ਹੋਣੀਆਂ। ਕੋਕਾ ਜਿਸਨੇ ਸੁਹਾਗ ਦਾ ਗਵਾਇਆ, ਉਹਨੇ ਵੰਗਾ ਕੀ ਚੜਾਉਣੀਆਂ। ਕਰੂ ਗਿਆ ਜੀ ਦਾ ਸੋਹਣਾ ਨਹੀਂ ਉਹ ਆਇਆ, ਕਰੂ ਕੀ ਵੰਗਾ ਨਿਜ ਹੋਣੀਆਂ। ਕੋਕਾ ਜਿਸਨੇ ਸੁਹਾਗ ਦਾ ਗਵਾਇਆ, ਵੰਗਾ ਉਹਨੇ ਕੀ ਚੜਾਉਣੀਆਂ। ਤਾਂ ਸ਼ੁਕਰੀਆ ਬਹੁਤ ਬਹੁਤ ਜੀ। ਵਾਹ ਜੀ ਜਲਵ ਜੀ, ਸਲੂਟ ਹੈ ਸਰ ਜੀ ਤੁਹਾਨੂੰ। ਕਿਆ ਬਾਤਾਂ, ਵਾਹ ਜੀ ਵਾਹ, ਬਹੁਤ ਬਹੁਤ ਧੰਨਵਾਦ ਵੀਰ ਜੀ। ਸਾਡੇ ਵੀਰ ਜਤਿੰਦਰ ਜਾਲਫ ਜੀ, ਦੇਖੋ ਜੀ ਕਿਆ ਵਧੀਆ ਹੈ। ਕਰੂ ਕੀ ਵੰਗਾਂ ਨਿੱਜ ਹੋਣੀਆਂ, ਵਣਜਾਰਿਆਂ ਦੇ ਕਹਿੰਦੇ ਹੋਕੇ ਜਿਨ੍ਹਾਂ ਦੇ ਸਵਾਗ ਨਹੀਂ ਰਹੇ ਉਹਨਾਂ ਨੂੰ ਹਮੇਸ਼ਾ ਰਵਾਉਣਗੇ, ਉਹਨਾਂ ਨੇ ਵੰਗਾਂ ਕੀ ਪਾਉਣੀਆਂ। ਤੋ ਅੱਜ ਵਿਚਾਰ ਆਪਣੇ ਵਿਚਾਰ ਦੇ ਕੇ ਗਏ ਨੇ ਸਾਡੇ ਜਾਲਫ ਜੀ, ਬਹੁਤ ਬਹੁਤ ਧੰਨਵਾਦ ਹੈ। ਸੋ ਇਸ ਦੇ ਨਾਲ ਹੀ ਜੈਗਰਦੇਵ ਕੌਰ ਤੋਂ ਕਿੱਥੋਂ ਜੀ? ਜੈਗਰਦੇਵ ਭਾਜੀ, ਮੈਂ ਜਗੀਰ ਕੌਰ ਬੋਲਦੀ ਹਾਂ ਲੰਡਨ ਤੋਂ। ਜੀ ਆਇਆਂ ਨੂੰ ਜੀ, ਥੈਂਕ ਯੂ ਭਾਜੀ। ਚੂੜੀਆਂ ਦਾ ਤਾਂ ਤੁਸੀਂ ਬਹੁਤ ਸੋਹਣਾ ਟੌਪਿਕ ਰੱਖਿਆ। ਹਾਂਜੀ, ਕੁੜੀਆਂ ਚੂੜੀਆਂ ਬੜੀਆਂ ਖੁਸ਼ ਹੋ ਕੇ ਚੜਾਉਂਦੀਆਂ ਜਦੋਂ ਪਹਿਲੀਆਂ ਦੇ ਵਿੱਚ। ਹੁਣ ਤਾਂ ਚਲੋ ਮਤਲਬ ਸੂਟਾਂ ਦੇ ਨਾਲ ਸਾਰਾ ਕੁਝ ਹਾਲੇ ਵੀ ਹੈਗੇ ਆ ਜੀ, ਹੁਣ ਸੂਟਾਂ ਦੇ ਨਾਲ ਮੈਚ ਕਰਦੇ ਆ, ਹੁਣ ਤਾਂ ਮੈਚਿੰਗ ਕਰਦੇ ਪਾਉਂਦੇ ਆ। ਪਹਿਲੀਆਂ ਚ ਨਹੀਂ ਸੀ ਏਦਾਂ ਹੁੰਦਾ, ਪਰ ਪਹਿਲੀਆਂ ਚ ਬੀਬੀ ਏਦਾਂ ਹੁੰਦਾ ਸੀ। ਮੇਰੇ ਖਿਆਲ ਕੱਲੀਆਂ ਲਾਲ ਜਿਹਾ ਰੰਗ ਦੀਆਂ ਹੀ ਹੁੰਦੀਆਂ ਸੀ ਇੱਕ। ਹਾਂਜੀ ਉਹ ਗੂੜੇ ਹੁੰਦੇ ਬਹੁਤ ਜੀ, ਸਾਰਾ ਨਹੀਂ ਜਿੱਦਾਂ ਹਨਾ। ਹਾਂਜੀ ਹਾਂਜੀ, ਤੇ ਪਰ ਜਦੋਂ ਫਿਰ ਸਕੂਲ ਜਾਣ ਲੱਗੇ ਫਿਰ ਉਹ ਵੀ ਬੰਦ ਹੋ ਗਈਆਂ ਪਾਉਣੀਆਂ, ਤੇ ਫਿਰ ਉਹੀ ਜਿੱਦਾਂ ਹੈਬਿਟ ਜਿਹੀ ਬਣ ਗਈ। ਫਿਰ ਇੱਥੇ ਕੰਮ 'ਤੇ ਲੱਗੇ ਆ, ਤਾਂ ਜਿੱਥੇ ਕੰਮ 'ਤੇ ਲੱਗੇ ਉੱਥੇ ਨਾਗ ਵਾਲੀ ਚੀਜ਼ ਹੀ ਨਹੀਂ ਪਾ ਸਕਦੇ ਸੀ, ਬੰਦ ਤਾਂ ਇੱਕ ਪਾਸੇ ਰਹੇ। ਸੇਫਟੀ 'ਚ ਆ ਜਾਂਦਾ ਨਾ। ਹਾਂਜੀ ਹਾਂਜੀ, ਬਸ ਇੱਕ ਕੜੇ ਤੋਂ ਸਵਾ ਕਦੀ ਪਾਇਆ ਹੀ ਨਹੀਂ। ਕਦੇ ਖੁਸ਼ੀ ਦੇ ਟਾਈਮ 'ਤੇ ਜਿੱਦਾਂ ਵਿਆਹਾਂ ਸ਼ਾਦੀਆਂ 'ਚ ਪਾ ਲਈਦਾ ਮਾੜਾ ਮੋਟਾ ਤਾਂ ਚੂੜੀਆਂ। ਭਾਜੀ ਤੁਹਾਨੂੰ ਬਹੁਤ ਬਹੁਤ ਵਧਾਈਆਂ ਭਾਣ ਜੀ ਦੇ ਵਿਆਹ ਦੀਆਂ। ਥੈਂਕ ਯੂ ਬੀਬੀ ਜੀ, ਥੈਂਕ ਯੂ ਜੀ। ਠੀਕ ਠਾਕ ਹੋ ਗਿਆ, ਇਹ ਵੀ ਬਹੁਤ ਬਹੁਤ ਵਧੀਆ ਜੀ, ਬਹੁਤ ਵਧੀਆ। ਦਾਨ ਕਰਕੇ ਆਏ, ਦਾਨ ਕਰਕੇ ਆਏ ਜੀ, ਬਹੁਤ ਚੂੜਾ ਪਾਇਆ, ਫਿਰ ਬੜਾ ਖੁਸ਼ੀ ਦਾ ਟਾਈਮ ਹੁੰਦਾ ਇਹ ਵੀ। ਜੀ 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 ਜੀ, ਹਾਂਜੀ ਹਾਂਜੀ ਭਾਜੀ, ਮੈਂ ਤੁਹਾਨੂੰ ਸੁਣਾਉਂਦੀ ਹਾਂ ਚੂੜੀਆਂ ਬਾਰੇ। ਜੀ ਜੀ, ਚੂੜੀਆਂ ਲਿਆ ਦੇ ਹਾਣੀਆਂ, ਹਾਏ ਵੇ ਚੂੜੀਆਂ ਲਿਆ ਦੇ ਹਾਣੀਆਂ, ਜਿਹਦੇ ਵਿੱਚ ਹੁਣ ਬੂਟੀਆਂ ਵੀ ਪਾਈਆਂ, ਲਾਰਾ ਲੱਪਾ ਲਾਈ ਰੱਖਦਾ, ਹਾਏ ਵੇ ਲਾਰਾ ਲੱਪਾ ਲਾਈ ਰੱਖਦਾ, ਕਈ ਹਾੜੀਆਂ ਤੇ ਸੋਹਣੀਆਂ ਲਗਾਈਆਂ, ਚੂੜੀਆਂ ਲਿਆ ਦੇ ਹਾਣੀਆਂ, ਆਖਦਾ ਸੀ ਮੇਰੇ ਹਾਣੀਆਂ ਤੇਰੀ ਚੁੰਨੀ ਤੇ ਲਵਾ ਦੋ ਸਿਤਾਰੇ, ਹਾੜੀ ਦਾ ਕਰਾਰ ਕਰਕੇ ਦਾਣੇ ਵੇਚ ਕੇ ਖਾ ਗਿਆ ਸਾਰੇ, ਵਾਦੀ ਇੱਕ ਤੇਰੀ ਮਾਂ ਲੜਦੀ, ਹਾਏ ਵੇ ਇੱਕ ਤੇਰੀ ਮਾਂ ਲੜਦੀ, ਨਾਲੇ ਲੜਦੀ ਕਰੇ ਚਤਰਾਈਆਂ, ਲਾਰਾ ਲੱਪਾ ਲਾਈ ਰੱਖਦਾ, ਕਈ ਹਾੜੀਆਂ ਤੇ ਸੋਹਣੀਆਂ ਲਗਾਈਆਂ, ਲਾਰਾ ਲੱਪਾ ਲਾਈ ਰੱਖਦਾ। ਵਾਹ ਜੀ ਵਾਹ, ਥੈਂਕ ਯੂ ਬੀਬੀ ਜੀ, ਥੈਂਕ ਯੂ ਜੀ, ਥੈਂਕ ਯੂ ਜੀ, ਕਿਆ ਬਾਤ ਹੈ।
कई हाड़ियां तो सोनिया भी लगाइया पर बंगा नहीं आईया बंगा नहीं आईया सारा नहीं पंजाब गा लिया तेरे बंगा ना पसंद कोई आईया हाँ जी। सो अज दा जो साडा विषय है वह है बंगा चूड़िया। सो हमेशा जिस तरह मैं कहना हूं कि चक लो फोन घुमा दो नंबर और चले आओ कांशी टीवी के विड़े अंदर क्योंकि असं लैके आए हाँ थोड़े वास्ते खास करके बीबिया वास्ते बंगा चूड़िया इसके नाल को लैने। जय गुरुदेव जी कौन है कितों जी? हाँ जी रूप जी तुहानू ते बलबीर जी नू तुहाडे स्टाफ नू खास करके स्पैशली मोमी जी नू क्या बात है तुहाडे दर्शकां नू गुरदेव सिंह पोगल वालों अदाब नमस्कार सत श्री अकाल जय गुरदेव जांबो ते वाहेगुरु जी का खालसा वाहेगुरु जी की फतेह जी वाहेगुरु जी की फतेह जी वाह जी। हाँ जी रूप जी पहले तो बहुत बहुत मुबारकां वधाइयां तुसीं भी तुहाडा वाहेगुरु बच्चों नू तंदुरुस्ती बख्शे सेहत जाबी बख्शे बहुत धन्यवाद जी ये साडियां दुआवां ने जी थैंक यू सर जी थैंक यू जी है ना जी बिल्कुल बिल्कुल जी ते इस दे नाल ही तुहाडा वेलकम है जी और बहुत बहुत धन्यवाद जी तुहाडा। हाँ बहुत धन्यवाद रूप जी पिछले हफ्ते जिहड़े शिंगार से उहदे मैं पूरी नज़म पढ़ती सी ते अज मैं जिहड़ी तुहानू चार बंद सुणाउणे आ ना। हाँ जी मैं इसे करके थोड़ा जिक्र कीता ही मैनूं याद आ गया कि तुसीं 16 शिंगारां दे विचों जिक्र कीता सी। हाँ चूड़े दा बिल्कुल कीता सी जी जी अज वंगा अज चूड़ियां ते वंगा ते इहदा मैं नां रख्या हैगा कुड़ियां अपने कुड़ियां ते वंगा जिहड़ियां ने ना इहनां दा आपस विच 9 मास दा रिश्ता। वाह जी वाह वाह जी वाह लिखिया भाई औरतां वास्ते 16 शिंगार हुंदे जी औरतां वास्ते 16 शिंगार हुंदे हर शिंगार नू वाह वाह बुलाउण कुड़ियां वाह जी वाह कदे सोने चांदी दियां पा सरशार होवन कदे कच दियां वंगा चढ़ाउण कुड़ियां वाह जी वाह सही गल है जी अज वंगा ही है ना साडा बिल्कुल सही गल जी औरत वास्ते 16 शिंगार हुंदे जी हर शिंगार नू वाह वाह बुलाउण कुड़ियां कदे सोने चांदी दियां पा सरशार होवन कदे कच दियां वंगा चढ़ाउण कुड़ियां बे जदों सोहणे सूट नाल सोहणियां होण वंगा जदों सोहणे सूट नाल सोहणियां होण वंगा अरशी परियां दा भुलेखा पौण कुड़ियां ओए मूहों मल्लो मल्ली वाह जी वाह निकले जदों नचण ते गाउण वजाउण कुड़ियां वाह जी वाह ਜਦੋਂ ਸ਼ੁਕਰੀਆ ਜਦੋਂ ਸੋਹਣੇ ਸੂਟ ਨਾਲ ਸੋਹਣੀਆਂ ਹੋਣ ਵੰਗਾਂ ਜੀ ਅਰਸ਼ੀ ਪਰੀਆਂ ਦਾ ਭੁਲੇਖਾ ਪਾਉਣ ਕੁੜੀਆਂ ਓਏ ਮੂੰਹੋਂ ਮੱਲੋ ਮੱਲੀ ਵਾਹ ਜੀ ਵਾਹ ਨਿਕਲੇ ਜਦੋਂ ਨੱਚਣ ਤੇ ਗਾਉਣ ਵਜਾਉਣ ਕੁੜੀਆਂ ਯਾਰੋ ਜਦੋਂ ਨੱਚਣ ਤੇ ਗਾਉਣ ਵਜਾਉਣ ਕੁੜੀਆਂ ਵਾਹ ਜੀ ਵਾਹ ਜੀ ਬਈ ਕਦੇ ਹਾਥੀ ਦੰਦ ਦਾ ਬਣਿਆ ਪੌਣ ਚੂੜਾ ਜੀ ਕਦੇ ਹਾਥੀ ਦੰਦ ਦਾ ਬਣਿਆ ਪੌਣ ਚੂੜਾ ਕਦੇ ਰੰਗ ਬਰੰਗੀਆਂ ਚੂੜੀਆਂ ਚੜ੍ਹਾਉਣ ਕੁੜੀਆਂ ਬਿਨਾਂ ਵੰਗਾਂ ਸੁੰਨੀ ਬਾਂਹ ਲੱਗੇ ਐਸੀ ਬਾਂਹ ਨੂੰ ਲਾਣਤਾਂ ਪਾਉਣ ਕੁੜੀਆਂ ਕਿਆ ਬਾਤ ਆ ਵਾਹ ਜੀ ਵਾਹ ਕਦੇ ਹਾਥੀ ਦੰਦ ਦਾ ਬਣਿਆ ਪੌਣ ਚੂੜਾ ਕਦੇ ਰੰਗ ਬਰੰਗੀਆਂ ਚੂੜੀਆਂ ਚੜ੍ਹਾਉਣ ਕੁੜੀਆਂ ਓਏ ਬਿਨਾਂ ਵੰਗਾਂ ਸੁੰਨੀ ਬਾਂਹ ਲੱਗੇ ਐਸੀ ਬਾਂਹ ਨੂੰ ਲਾਣ ਤਾਂ ਪਾਉਣ ਕੁੜੀਆਂ ਬਈ ਜਦੋਂ ਵੰਗਾਂ ਨਾਲ ਭਰੀ ਬਾਂਹ ਹੁੰਦੀ ਜਦੋਂ ਵੰਗਾਂ ਨਾਲ ਭਰੀ ਬਾਂਹ ਹੁੰਦੀ ਵੇਖ ਵੇਖ ਕੇ ਲੁੱਡੀਆਂ ਪਾਉਣ ਕੁੜੀਆਂ ਓਏ ਗਲੀ ਮਹੱਲੇ ਜਦੋਂ ਆਏ ਬੰਜਾਰਾ ਭੱਜ ਭੱਜ ਕੇ ਵੰਗਾਂ ਚੜ੍ਹਾਉਣ ਕੁੜੀਆਂ ਵਾਹ ਜੀ ਵਾਹ ਬਹੁਤ ਸ਼ੁਕਰੀਆ ਜੀ ਜਦੋਂ ਵੰਗਾਂ ਨਾਲ ਭਰੀ ਬਾਂਹ ਹੁੰਦੀ ਜਦੋਂ ਵੰਗਾਂ ਨਾਲ ਭਰੀ ਬਾਂਹ ਹੁੰਦੀ ਵੇਖ ਵੇਖ ਕੇ ਲੁੱਡੀਆਂ ਪਾਉਣ ਕੁੜੀਆਂ ਓਏ ਗਲੀ ਮਹੱਲੇ ਜਦੋਂ ਆਏ ਬੰਜਾਰਾ ਭੱਜ ਭੱਜ ਕੇ ਵੰਗਾਂ ਚੜ੍ਹਾਉਣ ਕੁੜੀਆਂ ਯਾਰੋ ਗਲੀ ਮਹੱਲੇ ਜਦੋਂ ਆਏ ਬੰਜਾਰਾ ਭੱਜ ਭੱਜ ਕੇ ਵੰਗਾਂ ਚੜ੍ਹਾਉਣ ਕੁੜੀਆਂ ਯਾਰੋ ਭੱਜ ਭੱਜ ਕੇ ਵੰਗਾਂ ਚੜ੍ਹਾਉਣ ਕੁੜੀਆਂ ਵਾਹ ਜੀ ਵਾਹ ਬਈ ਬਾਹਾਂ ਅਤੇ ਵੰਗਾਂ ਦਾ ਰਿਸ਼ਤਾ 9 ਮਾਸ ਵਾਲਾ ਵਾਹ ਜੀ ਵਾਹ ਬਾਹਾਂ ਅਤੇ ਵੰਗਾਂ ਦਾ ਰਿਸ਼ਤਾ 9 ਮਾਸ ਵਾਲਾ ਤਾਈਓ ਵੰਗਾਂ ਨੂੰ ਕਰਨ ਪਿਆਰ ਕੁੜੀਆਂ ਓਏ ਬਿਨਾਂ ਵੰਗਾਂ ਤੋਂ ਖਾਲੀ ਬਾਹ ਜਿਹੜੀ ਉਹਦਾ ਕਦੇ ਨਾ ਕਰਨ ਸਤਿਕਾਰ ਕੁੜੀਆਂ ਵਾਹ ਜੀ ਵਾਹ ਬਾਹਾਂ ਅਤੇ ਸ਼ੁਕਰੀਆ ਜੀ ਬਾਹਾਂ ਅਤੇ ਵੰਗਾਂ ਦਾ ਰਿਸ਼ਤਾ 9 ਮਾਸ ਵਾਲਾ ਤਾਈਓ ਵੰਗਾਂ ਨੂੰ ਕਰਨ ਪਿਆਰ ਕੁੜੀਆਂ ਓਏ ਬਿਨਾਂ ਵੰਗਾਂ ਤੋਂ ਖਾਲੀ ਬਾਂਹ ਜਿਹੜੀ ਉਹਦਾ ਕਦੇ ਨਾ ਕਰਨ ਸਤਿਕਾਰ ਕੁੜੀਆਂ ਬਈ ਜਦੋਂ ਸਿਰ ਤੋਂ ਪਤੀ ਦਾ ਸਾਇਆ ਉੱਠ ਜਾਵੇ ਜਦੋਂ ਸਿਰ ਤੋਂ ਪਤੀ ਦਾ ਸਾਇਆ ਉੱਠ ਜਾਵੇ ਵੇਖੋ ਕਿਵੇਂ ਨੇ ਕਰਦੀਆਂ ਵਰਲਾਪ ਕੁੜੀਆਂ ਜਿਨ੍ਹਾਂ ਵੰਗਾਂ ਨੂੰ ਵੇਖ ਬਾਗੋ ਬਾਗ ਹੁੰਦੀਆਂ ਭੰਨ ਛੱਡਦੀਆਂ ਉਹਨਾਂ ਨੂੰ ਆਪ ਕੁੜੀਆਂ ਜਦੋਂ ਸਿਰ ਤੋਂ ਪਤੀ ਦਾ ਸਾਇਆ ਉੱਠ ਜਾਵੇ ਵੇਖੋ ਕਿਵੇਂ ਨੇ ਕਰਦੀਆਂ ਵਰਲਾਪ ਕੁੜੀਆਂ
जिन्हां वंगां नूं वेख वेख बागो बाग हुंदियां भन छड्डदियां उन्हां नूं आप कुड़ियां यारो जिन्हां वंगां नूं वेख बागो बाग हुंदियां भन छड्डदियां उन्हां नूं आप कुड़ियां यारो भन छड्डदियां उन्हां नूं आप कुड़ियां। वाह जी वाह, वाह जी वाह। रूप जी आखिरी बंद बोल के तुहानूं खिमा जी। जी सर जी। लिखा बे जिस हट्टी ते हारां शिंगारां दी भरमार होवे, जिस हट्टी ते हारां शिंगारां दी भरमार होवे उत्थे सदा ही रौनकां लाउण कुड़ियां। ओए करियाने दी हट्टी ते केवल मिलन माइयां उत्थे घट ही पैर पाउण कुड़ियां। सौदा पता ते माइयां चाचियां ताइयां लैण जांदियां इह ते अपना। हांजी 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 हांजी। जिस हट्टी ते हारां शिंगारां दी भरमार होवे उत्थे सदा ही रौनकां लाउण कुड़ियां करियाने दी हट्टी ते केवल मिलन माइयां उत्थे घट ही पैर पाउण कुड़ियां। बई ए वी कादर दी है करामात कोई। वाह जी। रूप जी ए वी कादर दी है करामात कोई हार शिंगार दियां हुंदियां शौकीन कुड़ियां। ओए हार शिंगार बिना सुना जहान भोगल हो जांदियां झट गमगीन कुड़ियां। ओए हार शिंगार बिना सुना जहान भोगल हो जांदियां झट गमगीन कुड़ियां यारो हो जांदियां झट गमगीन कुड़ियां। इस करके कुड़ियां ते हार शिंगार दा नौ मास वाला रिश्ता है जी। ये चार बंद पेश कीते। रूप जी भुलना चुकां दी खिमा। वाहिगुरु जी का खालसा वाहिगुरु जी की फतेह। वाह जी सर जी। मैं ते कहूंगा ये कहंद जी अखीर दे विच साडे भोगल साहब कह गए कि भुलना चुकां दी माफ करना। और मैं कहांगा कि भोगल सर जी ये जिहड़ियां भुलां चुकां तुसीं ना कर रहे साडे नाल ये रब हमेशा करवाउंदा ही रहे तुहाडे कोलों जिन्ने चिर साडा प्रोग्राम चलदे ने। बहुत बहुत धन्यवाद जी। सो इहदे नाल एक कॉल लैने होर। हैलो जी जय गुरुदेव जी, कौन है ते कित्थों जी? जय गुरुदेव जी, जगिंदर मिहर जोगी बोलदा जी। क्या बात है, वाह जी वाह, वाह जी वाह। रूप शर्मा जी तुहानूं बहुत बहुत वधाइयां, तुहाडे भांजे दा ब्याह होया, बहुत परमात्मा लम्मी लम्मी उहनां दी उमर करे। थैंक यू सर जी, थैंक यू जी। हाँ जी चंद लाइना हैं जी। हाँ जी। भाभी अपनी देर कहिंदा भाभी नूं मेरे नाल नचदा ब्याह दे विच खुशियां दा मौका है, ते उस वेले उस वेले दा गीत आया। हाँ जी हाँ जी। सोहना रंग रूप हस मुख चेहरा नचदी तो सोहनी लगदी दे जा भाभी ए गिद्दे दे विच गेड़ा नचदी तो सोहनी लगदी। जी जी। लाल चूड़ा पाके जदो कंधी पौंदी बालियां तैनूं देख के नचण आईयां बीरे दियां सालियां। जी। इक वारी दिल खुश कर दे मेरा नचदी ते सोहनी लगदी दे जा भाभी ए गिद्दे दे विच गेड़ा। वाह जी वाह, वाह जी वाह। बण तण गिद्दे विच नचदियां टोलियां पैंदे गिंदे गिद्दे भंगड़े ते नाले पैण बोलियां। पैण तेरी नूं भी आख्या बथेरा भैन तेरी नूं भी आख्या बथेरा नचदी ते सोहनी लगदी दे जा भाबीए गिद्दे दे विच गेड़ा। कन्नां दियां बंगां पा के छणकाउंदी तूं कच्च दियां बंगां पा के जदों छणकाउंदी तूं कच्च दियां बंगां पा के जदों छणकाउंदी तूं नजरां दे तिखे तीर साडे ते चलाउंदी तूं लै गई लुट पुट बन के सपेरा नचदी ते सोहनी लगदी दे जा भाबीए गिद्दे दे विच गेड़ा। लग ना नजर तैनू भैड़ी भैड़े जगदी लगे ना नजर तैनू भैड़े जगदी सारिया तो सोहनी चंगी नचदी तो लगदी लाल बोलियां गुलाबी रंग तेरा नचदी तो सोहनी लगदी दे जा भाबीए गिद्दे दे विच गेड़ा। वाह जी वाह। मेहे जोगी मिठे पूरिए ने पाई जो ने बोली। हाँ जी। मेहे जोगी मिठे पूरिए ने पाई जो ने बोली कोड़ियां दी उठ नचरे नू आई टोली। जी जी। पाया कुड़ियां ने आके तैनू घेरा नचदी तो सोहनी लगदी दे जा भाबीए गिद्दे दे विच बिगड़ा। जय गुरदेव धन गुरदेव धन गुरदेव। वाह जी वाह। लो जी साडे इटली तो टैलीफोन आया साढ़े ब्रदर इन लॉ का जिन्हां की बेटी की शादी सी, देखते हैं की कहिंदे ने अज लाइव है। हैलो जी
ਹੈਲੋ ਜੀ ਜੈ ਗੁਰਦੇਵ ਜੀ ਕੌਣ ਹੈ ਤੇ ਕਿੱਥੋਂ ਜੀ ਹੈਲੋ ਜੀ ਜੈ ਗੁਰਦੇਵ ਧੰਨ ਗੁਰਦੇਵ ਜੀ ਜੈ ਗੁਰਦੇਵ ਧੰਨ ਗੁਰਦੇਵ ਬੀਬੀ ਜੀ ਕੌਣ ਤੇ ਕਿੱਥੋਂ ਜੀ ਹਾਂ ਜੀ ਸੱਤਿਆ ਮੈਮੀ ਫਰਮ ਜੀ ਬੀਬੀ ਜੀ ਤੁਹਾਡਾ ਜਿੱਦਾਂ ਕਹਿੰਦੇ ਹੁੰਦੇ ਬਹੁਤ ਸੋਹਣਾ ਤੁਸੀਂ ਸਬਜੈਕਟ ਲੈ ਕੇ ਆਏ ਹਾਂ ਬੰਗਾਂ ਕਾਫੀ ਚਿਰਾਂ ਬਾਅਦ ਅੱਜ ਤੁਹਾਡੀ ਆਵਾਜ਼ ਸੁਣਨ ਨੂੰ ਮਿਲੀ ਹੈ ਪਹਿਲੇ ਦੱਸੋਗੇ ਤੁਹਾਡੀ ਸਿਹਤ ਠੀਕ ਹੈ ਜੀ ਪਤਾ ਕੀ ਗੱਲ ਰੂਪ ਬਈ ਜਦੋਂ ਮੈਂ ਟੈਲੀਫੋਨ ਕਰ ਰਿਹਾ ਲੱਗਦੀ ਨਹੀਂ ਲੈਣ ਲੈਣਾ ਇੰਨੀਆਂ ਬਿਜੀ ਹੁੰਦੀਆਂ 10 ਨੰਬਰ 11 ਨੰਬਰ ਇੱਥੇ ਤੱਕ ਆ ਜਾਂਦਾ ਆ ਚਲੋ ਠੀਕ ਹੈ ਵੈਸੇ ਸਿਹਤ ਠੀਕ ਹੈ ਜੀ ਹਾਂਜੀ ਚਲੋ ਠੀਕ ਹੈ ਬਹੁਤ ਰੂਹ ਖੁਸ਼ ਹੋਈ ਤੁਹਾਡੀ ਆਵਾਜ਼ ਸੁਣ ਕੇ ਬਹੁਤ ਬਹੁਤ ਧੰਨਵਾਦ ਜੀ ਤੁਸੀਂ ਜਿਹੜਾ ਯਾਦ ਕੀਤਾ ਜੀ ਬੰਗਾਂ ਦੇ ਉੱਪਰ ਲਿਆਂਦਾ ਅੱਜ ਸਵਾਲ ਹੈ ਤੁਹਾਡਾ ਜੀ ਜੀ ਇਹਦਾ ਜਵਾਬ ਤਾਂ ਇਹ ਆ ਜੀ ਬੰਗਾਂ ਜਿਹੜੀਆਂ ਹੈਗੀਆਂ ਇਹ ਬਹੁਤ ਸੁਹਾਗਣਾ ਭਾਗਲਾ ਦਾ ਸ਼ਿੰਗਾਰਿਆ ਜੀ ਜੀ ਦੇਖੋ ਪਹਿਲਾਂ ਬਚਪਨ ਵਿੱਚ ਕੁੜੀਆਂ ਨਿੱਕੀਆਂ ਨਿੱਕੀਆਂ ਹੁੰਦੀਆਂ ਉਦੋਂ ਵੀ ਕਿੰਨਾ ਪਿਆਰ ਦੇ ਨਾਲ ਬੰਗਾਂ ਚੜਾਉਂਦੀਆਂ ਤੇ ਕਿੰਨੀ ਖੁਸ਼ੀਆਂ ਦੇ ਨਾਲ ਜਾਂਦੀਆਂ ਆ ਤੇ ਜਿਸ ਤਰ੍ਹਾਂ ਕਹਿ ਕੇ ਗਏ ਆ ਭਾਜੀ ਹੁਣੀ ਬਈ ਜਦੋਂ ਪਤੀ ਚਲੇ ਜਾਂਦੇ ਤਾਂ ਫਿਰ ਉਹੀ ਸੁਹਾਗਣਾ ਭੰਦਨੀ ਆ ਉਹਨਾਂ ਬੰਗਾਂ ਨੂੰ ਵਾਕਿਆ ਦਿਲ ਨੂੰ ਠੋਸ ਲੱਗਦੀ ਇਸ ਲਈ ਤਾਂ ਉਹਨੇ ਕਿਹਾ ਜੀ ਜੀ ਤੇ ਬੰਗਾ ਚੜਾ ਲੋ ਕੁੜੀਓ ਮੇਰੇ ਸਤਿਗੁਰ ਦੇ ਦਰਬਾਰ ਦੀਆਂ ਬੰਗਾ ਚੜਾ ਲੋ ਕੁੜੀਓ ਮੇਰੇ ਸਤਿਗੁਰ ਦੇ ਦਰਬਾਰ ਦੀਆਂ ਅੱਜ ਕੱਲ੍ਹ ਤਾਂ ਭਾਜੀ ਜਦੋਂ ਮੇਲੇ 'ਚ ਜਾਂ ਜੋ ਕਾਂਛੀ 'ਚ ਕਿਤੇ ਵੀ ਜਾਂਦੀਆਂ ਤੇ ਭੈਣਾਂ ਵੀ ਕਹਿੰਦੀਆਂ ਚੱਲੀਆਂ ਤਾਂ ਕੋਈ ਨਿਸ਼ਾਨੀ ਲੈ ਕੇ ਆਇਓ ਸਹੀ ਗੱਲ ਹੈ ਜੀ ਸਹੀ ਗੱਲ ਹੈ ਤੇ ਫਿਰ ਆਪਾਂ ਵੀ ਦੇਖੋ ਉੱਥੇ ਬੰਗਾ ਚੜਾ ਕੇ ਲਿਆ ਕੇ ਆਈ ਦੀਆਂ ਤਾਂ ਸਾਰੀਆਂ ਭੈਣਾਂ ਨੇ ਲੈ ਕੇ ਆਈ ਦੀਆਂ ਇਹ ਬਹੁਤ ਇਹ ਅਸਲੀ ਸੁਹਾਗਣਾ ਭਾਗਣ ਦੀ ਨਿਸ਼ਾਨੀ ਆ ਜੀ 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 ਮੈਂ ਵੀ ਜਦੋਂ ਜਾਣਾ ਮੰਮ ਨੇ ਕਹਿਣਾ ਕੋਈ ਤੂੰ ਆ ਸੋਨੇ ਦੀਆਂ ਪਾਈ ਪੈ ਦੀਆਂ ਦੋ ਦੋ ਬੰਗਾ ਕੱਚ ਦੀਆਂ ਨਾਲ ਪਾ ਲਿਆ ਕਰ ਜੀ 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 ਬੀਬੀ ਜੇ ਸੋਨੇ ਦੇ ਪਾਈਆਂ ਤਾਂ ਕੱਚ ਦੀਆਂ ਕੱਲੇ ਪਾਉਣੇ ਕਹਿੰਦੇ ਕੱਚ ਦੀ ਬੰਗ ਜ਼ਰੂਰ ਹੋਣੀ ਚਾਹੀਦੀ ਸੁਹਾਗਣ ਭਾਗਣ ਦੇ ਹੱਥ 'ਚ ਜੀ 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 ਭੈਣ ਜੀ ਪਹਿਲਾਂ ਆਪਣੇ ਪਹਿਲਾਂ ਕੱਚ ਦੇ ਹੁੰਦੇ ਸੀ ਪਹਿਲਾਂ ਹਾਂਜੀ ਕੱਚ ਦੀਆਂ ਹੀ ਹੁੰਦੀਆਂ ਸੀ ਤਾਂ ਮੈਨੂੰ ਬੜੇ ਬੜਾ ਬੜਕੇ ਮੇਰੀ ਮੰਮ ਚੇਤੇ ਆਉਂਦੀ ਆ ਮੈਂ ਕਿਹਾ ਜਿਉਂ ਚਲ ਗਈ ਆ ਕਿ ਸਾਡੇ ਇਹਨਾਂ ਤੋਂ ਬਾਅਦ 6 ਹਫ਼ਤੇ ਮੇਰੇ ਮੰਮ ਪੂਰੇ ਹੋਏ ਆ ਜਦੋਂ ਇਹ 'ਚ ਇਹਨਾਂ ਨੇ ਸੁਣਿਆ ਨਾ ਬਸ 6 ਹਫ਼ਤੇ ਖਾਧਾ ਨੀ ਪੀਤਾ ਨੀ ਕੁਛ ਬਸ ਹਾਕਾ ਹੀ ਮਾਰਦੀ ਚਲ ਗਈ ਚਲੋ ਕੋਈ ਨੀ ਜੀ ਰੱਬ ਉਹਨਾਂ ਦੀ ਰੂਹ ਨੂੰ ਰਾਜ਼ੀ ਰੱਖੇ ਠੀਕ ਹੈ ਉਹ ਤਾਂ ਬਹੁਤ ਬਹੁਤ ਧੰਨਵਾਦ ਬੀਬੀ ਜੀ ਤੇ ਬਾਕੀ ਥੈਂਕ ਯੂ ਤੁਹਾਡਾ ਟਾਈਮ ਦੇਣ ਦਾ ਥੈਂਕ ਯੂ ਜੀ ਜੈ ਗੁਰਦੇਵ ਧੰਨ ਗੁਰਦੇਵ ਵਾਹ ਜੀ ਵਾਹ ਇਹ ਸਾਡੇ ਬੀਬੀ ਸੱਤਿਆ ਮੈਮੀ ਜੀ ਬੈਡਫੋਰਡ ਤੋਂ ਜੋ ਕਿ ਹਮੇਸ਼ਾ ਹੀ ਕਾਂਛੀ ਟੀਵੀ ਦੀ ਬੜੀ ਮਦਦ ਕਰਦੇ ਨੇ ਹਰ ਇੱਕ ਤਰ੍ਹਾਂ ਹੀ ਬਹੁਤ ਵੱਡੀ ਸਪੋਰਟ ਹਰ ਇੱਕ ਤਰ੍ਹਾਂ ਹੀ ਬਹੁਤ ਸਪੋਰਟ ਕਰ ਰਹੇ ਨੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸਾਡੀ ਬੀਬੀ ਸੱਤਿਆ ਮੈਮੀ ਜੀ ਹੋਰਾਂ ਦਾ ਜਿਨ੍ਹਾਂ ਨੇ ਕਿ ਉਹ ਦੋ ਲਾਈਨਾਂ ਜੋ ਕਿ ਗੀਤ ਇੱਕ ਪਾਕਿਸਤਾਨ ਦੇ ਵਿੱਚ ਬੜਾ ਮਸ਼ਹੂਰ ਹੋਇਆ ਸੀ ਅਤੇ ਇਕੱਲਾ ਪਾਕਿਸਤਾਨੀ ਨਹੀਂ ਤਕਰੀਬਨ ਦੁਨੀਆਂ ਦੇ ਵਿੱਚ ਇਹ ਜਾਣੀ ਕਿ ਗੀਤ ਬੜਾ ਚੱਲਿਆ ਸੀ ਜਦੋਂ ਜਿਹੜਾ ਇਹਨਾਂ ਸੁਣਾਇਆ ਚਲੋ ਵੰਗਾਂ ਚੜਾ ਲਓ ਕੁੜੀਓ ਮੇਰੇ ਬਾਬਾ ਦੇ ਦਰਬਾਰ ਦੀਆਂ ਬਹੁਤ ਬਹੁਤ ਧੰਨਵਾਦ ਬੀਬੀ ਜੀ ਸੋ ਇਸ ਦੇ ਨਾਲ ਹੀ ਇੱਕ ਹੋਰ ਲਾਈਵ ਪੋਲ ਲੈਂਦੇ ਹਾਂ ਜੈ ਗੁਰਦੇਵ ਜੀ ਕੌਣ ਅਤੇ ਕਿੱਥੋਂ ਜੀ ਹੈਲੋ ਜੀ ਬਰਮਿੰਗਮ ਤੋਂ ਜੀ ਅਸੀਂ ਬੋਲਦੇ ਹਾਂ ਕੌਣ ਬੋਲਦੇ ਬੀਬੀ ਜੀ ਮੈਂ ਜੀ ਸੁਰਿੰਦਰ ਕੌਰ ਬੋਲਦੀ ਹਾਂ ਵਾਹ ਜੀ ਵਾਹ ਵਾਹ ਜੀ ਵਾਹ ਬੀਬੀ ਸੁਰਿੰਦਰ ਕੌਰ ਜੀ ਹਾਂਜੀ ਜੈ ਗੁਰਦੇਵ ਜੀ ਧੰਨ ਗੁਰਦੇਵ ਜੀ ਜੈ ਗੁਰਦੇਵ ਧੰਨ ਗੁਰਦੇਵ ਤੁਹਾਡਾ ਬੜਾ ਨਿੱਘਾ ਸਵਾਗਤ ਹੈ ਬੀਬੀ ਜੀ ਕਾਂਜੀ ਟੀਵੀ ਦੇ ਪਹਿਲੇ ਦੱਸੋ ਕਿ ਤੁਹਾਡੀ ਸਿਹਤ ਠੀਕ ਹੈ ਜੀ ਤੁਸੀਂ ਆਪ ਸੁਣਾਓ ਠੀਕ ਠਾਕ ਆਏ ਜਦੋਂ ਗਏ ਸੀਗੇ ਵਿਆਹ ਨਾਲ ਤੁਹਾਨੂੰ ਬਹੁਤ ਬਹੁਤ ਵਧਾਈਆਂ ਬਹੁਤ ਬਹੁਤ ਧੰਨਵਾਦ ਬੀਬੀ ਜੀ ਬਹੁਤ ਬਹੁਤ ਧੰਨਵਾਦ ਜੀ ਹੋਰ ਵੀ ਆਉਣੇ ਬੰਦੇ ਥੋੜਾ ਰਹਿ ਗਿਆ ਟਾਈਮ ਹਾਂਜੀ ਦੱਸੋ ਕੀ ਬੋਲੋ ਕਹੋਗੇ ਤੁਸੀਂ ਚੂੜੀਆਂ ਬਾਰੇ ਮੈਂ ਤਾਂ ਕੋਈ ਪੁਰਾਣਾ ਗੀਤ ਗਾਉਣ ਲੱਗੀ ਹਾਂ ਜੋ ਤੁਹਾਡੇ ਮਨ ਵਿੱਚ ਹੈ ਜੀ ਹਾਂਜੀ ਗਲੀ ਗਲੀ ਬਨਜਾਰਾ ਫਿਰਦਾ ਉੱਚੇ ਮੇਰੇ ਪਿੰਡ ਦਾ ਨਿਰਾ ਭਲਾ ਮੈਨੂੰ ਤੇਰੀ ਥਾਂ ਉੱਚੇ ਮੇਰੇ ਪਿੰਡ ਦਾ ਨਿਰਾ ਵਾਹ ਜੀ ਵਾਹ ਪੁੱਛਦਾ ਪੁਛਾਉਂਦਾ ਮੇਰੀ ਨਗਰੀ ਚ ਆ ਗਿਆ ਪੁੱਛਦਾ ਪੁਛਾਉਂਦਾ ਮੇਰੀ ਨਗਰੀ ਚ ਆ ਗਿਆ ਕੋਈ ਬੰਗਾ ਨਵੋ ਨੀ ਚੜਾ ਭਲਾ ਮੈਨੂੰ ਤੇਰੀ ਤੋਂ ਕੋਈ ਬੰਗਾ ਨਵੋ ਨੀ ਚੜਾ ਸੱਸ ਨੂੰ ਵੀ ਪੁੱਛਦੀ ਨਨਾਣ ਨੂੰ ਵੀ ਪੁੱਛਦੀ ਸੱਸ ਨੂੰ ਵੀ ਪੁੱਛਦੀ ਨਨਾਣ ਨੂੰ ਵੀ ਪੁੱਛਦੀ ਕੋਈ ਬੰਗਾ ਦਿਓ ਨੀ ਚੜਾ ਭਲਾ ਮੈਨੂੰ ਤੇਰੀ ਸਾਂ ਕੋਈ ਬੰਗਾ ਦਿਓ ਨੀ ਚੜਾ
ਸੱਸ ਬਿਨਾ ਬੋਲਦੀ ਨਣਾਨ ਬਿਨਾ ਬੋਲਦੀ ਸੱਸ ਬਿਨਾ ਬੋਲਦੀ ਨਣਾਨ ਬਿਨਾ ਬੋਲਦੀ ਆਪੇ ਬੰਗਾ ਲਈਆਂ ਮੈਂ ਚੜਾ ਭਲਾ ਮੈਨੂੰ ਤੇਰੀ ਥਾਂ ਆਪੇ ਬੰਗਾ ਲਈਆਂ ਮੈਂ ਚੜਾ ਬਾਹਰੋਂ ਆਇਆ ਹੱਸਦਾ ਖੇਡਦਾ ਬਾਹਰੋਂ ਆਇਆ ਹੱਸਦਾ ਖੇਡਦਾ ਭਾਬੀਆਂ ਨੇ ਦਿੱਤਾ ਨੀ ਭਲਾ ਮੈਨੂੰ ਤੇਰੀ ਸੌਂ ਭਾਬੀਆਂ ਨੇ ਦਿੱਤਾ ਨੀ ਸਿਖਾ ਅੰਦਰ ਬੜਿਆ ਰੰਗੀਨ ਡੰਡਾ ਫੜਿਆ ਅੰਦਰ ਬੜਿਆ ਰੰਗੀਨ ਡੰਡਾ ਫੜਿਆ ਬੰਗਾਂ ਦਾ ਕੀਤਾ ਆਪਣਾ ਭਲਾ ਮੈਨੂੰ ਤੇਰੀ ਥਾਂ ਬੰਗਾਂ ਦਾ ਕੀਤਾ ਆਪਣਾ ਚੱਕ ਚੱਕ ਟੱਕੇ ਰਹਿੰਦੇ ਚੋਰੀ ਵਿੱਚ ਪਾਉਂਦੀਆਂ ਭਾਗੋ ਦੀਆਂ ਪੱਕੀਆਂ ਬਥੇਰਾ ਚਿਰ ਖਾਦੀਆਂ ਭਾਗੋ ਦੀਆਂ ਪੱਕੀਆਂ ਬਥੇਰਾ ਚਿਰ ਖਾਦੀਆਂ ਹੁਣ ਮੈਨੂੰ ਤੇਰੀਆਂ ਦਾ ਚਾ ਵਾਹ ਜੀ ਵਾਹ ਭਲਾ ਮੈਨੂੰ ਤੇਰੀ ਸਾਂ ਹੁਣ ਮੈਨੂੰ ਤੇਰੀਆਂ ਦਾ ਚਾ ਗਲੀ ਗਲੀ ਬਨਜਾਰਾ ਫਿਰਦਾ ਉੱਚੇ ਮੇਰੇ ਪਿੰਡ ਦਾ ਮੇਰਾ ਕੋਈ ਬੰਗਾ ਦਵੋ ਨੀ ਚੜਾ ਕੋਈ ਬੰਗਾ ਦਿਓ ਨੀ ਚੜਾ ਵਾਹ ਜੀ ਵਾਹ ਵਾਹ ਜੀ ਵਾਹ ਬੀਬੀ ਸੁਰਿੰਦਰ ਜੀ ਬਿਊਟੀਫੁਲ ਵੈਰੀ ਨਾਈਸ ਜੀ ਬਹੁਤ ਵਧੀਆ ਸੁਣ ਕਿਆ ਬਾਤ ਧੰਨ ਗੁਰਦੇਵ ਜੀ ਜੈ ਗੁਰਦੇਵ ਧੰਨ ਗੁਰਦੇਵ ਵਾਹ ਜੀ ਵਾਹ ਵਾਹ ਜੀ ਵਾਹ ਸਾਡੇ ਬੀਬੀ ਸੁਰਿੰਦਰ ਕੌਰ ਜੀ ਇੱਕ ਨੌਂ ਵੀ ਸੁਰਿੰਦਰ ਕੌਰ ਔਰ ਇੱਕ ਜੋ ਸਾਡੀ ਕਲਾਕਾਰ ਸੁਰਿੰਦਰ ਕੌਰ ਸੀਗੀ ਬੜੀ ਮਸ਼ਹੂਰ ਅੱਜ ਬਿਲਕੁਲ ਉਹਨਾਂ ਦੀ ਆਵਾਜ਼ ਹੀ ਕੱਢ ਕੇ ਦਿਖਾ ਦਿੱਤੀ ਜੀ ਉਹਨਾਂ ਉਹਨਾਂ ਦੀ ਆਵਾਜ਼ ਕਿਆ ਆਵਾਜ਼ ਰਾਜੀ ਰਹੋ ਬੀਬੀ ਜੀ ਰੱਬ ਤੁਹਾਨੂੰ ਤੰਦਰੁਸਤੀਆਂ ਬਖਸ਼ੇ ਇਹੀ ਦੁਆ ਹੈ ਸਾਡੀ ਸੋ ਇੱਕ ਵਾਰ ਫਿਰ ਦੱਸ ਦੇਣਾ ਚਾਹੁੰਦੇ ਹਾਂ ਕਿ ਕਾਂਚੀ ਟੀ ਵੀ ਦੇ ਮੇਲੇ ਦੇ ਵਿੱਚ ਅਸੀਂ ਹਮੇਸ਼ਾ ਲੈ ਕੇ ਆਈਦਾ ਹਰ ਹਫ਼ਤੇ ਪ੍ਰੋਗਰਾਮ ਆਪਣੇ ਵਿਚਾਰ ਔਰ ਆਪਣੇ ਵਿਚਾਰਾਂ 'ਚ ਹਮੇਸ਼ਾ ਹੀ ਸਾਡੇ ਵੱਖਰੇ ਵਿਸ਼ੇ ਹੁੰਦੇ ਨੇ ਜਿਸ ਤਰ੍ਹਾਂ ਤੁਸੀਂ ਜਾਣਦੇ ਹੋ ਸੋ ਇਸ ਦੇ ਨਾਲ ਪਹਿਲੇ ਇੱਕ ਲਾਈਵ ਕਾਲ ਲੈਂਦੇ ਹਾਂ ਜੈਗੁਰਦੇਵ ਜੀ ਕੌਣ ਅਤੇ ਕਿੱਥੋਂ ਜੀ ਧੰਨ ਗੁਰਦੇਵ ਜੀ ਸਮਰਾਏ ਸਾਹਿਬ ਗੁਰਮੀਤ ਮਹਿਮੀ ਅਰਜ਼ ਕਰ ਰਿਹਾ ਮਹਿਮੀ ਸਾਹਿਬ ਜੈ ਗੁਰਦੇਵ ਧੰਨ ਗੁਰਦੇਵ ਧੰਨ ਗੁਰਦੇਵ ਜੀ ਹਾਂਜੀ ਬਹੁਤ ਬਹੁਤ ਅੱਛਾ ਤੁਹਾਡਾ ਟੌਪਿਕ ਆ ਔਰ ਸਾਰੇ ਬੀਬੀ ਭੈਣਾਂ ਸਾਹਿਬ ਬਹੁਤ ਦੱਸ ਕੇ ਗਏ ਆ ਜਾਣਕਾਰੀ ਦੇ ਕੇ ਗਏ ਆ ਜੀ ਜੀ ਅਸਲ ਤੇ ਇਹ ਜਿਹੜੀ ਮੰਗਾਂ ਚੋਣੀਆਂ ਆ ਹਾਂਜੀ ਸਾਡੇ ਸੱਭਿਆਚਾਰ ਦਾ ਹਿੱਸਾ ਆ ਜੀ ਸਰ ਜੀ ਬੱਚੀ ਦੇ ਪੈਦਾ ਹੋਣ ਤੋਂ ਦੋ ਚਾਰ ਦਿਨ ਬਾਅਦ ਹੀ ਉਹਦੇ ਛੋਟੀ ਛੋਟੀਆਂ ਮੰਗਾਂ ਜਿਸ ਤਰ੍ਹਾਂ ਪਿੰਡਾਂ ਦੇ ਵਿੱਚ ਅੱਜ ਉਹਨਾਂ ਜ਼ਮਾਨਿਆਂ ਵਿੱਚ ਵੀ ਪਿੰਡਾਂ ਵਿੱਚ ਸਬਜ਼ੀਆਂ ਵਾਲੇ ਖਾਦੀ ਵਾਲੇ ਜਿਹਨਾਂ ਨੂੰ ਕਿ ਕੁਲਫੀਆਂ ਕਾਫੀਆਂ ਵਾਲੇ ਕਹਿੰਦੇ ਹੁੰਦੇ ਸੀ ਉਹ ਪਿੰਡਾਂ 'ਚ ਗੇੜਾ ਲਾਉਂਦੇ ਸੀ ਉਹਨਾਂ ਦੇ ਨਾਲ ਇੱਕ ਪਿੰਡ ਦੇ ਵਿੱਚ ਹਰ ਪਿੰਡ ਦੇ ਵਿੱਚ ਇੱਕ ਬਨਜਾਰਾ ਵੀ ਬਨਜਾਰਾ ਵੀ ਜਾਂਦਾ ਸੀ ਸਹੀ ਗੱਲ ਆ ਜੀ ਜਿਹਦੇ ਇੱਕ ਸਾਈਕਲ ਦੇ ਪਿੱਛੇ ਕੈਰੀਅਰ ਦੇ ਉੱਤੇ ਉਹਨਾਂ ਨੇ ਆਪਣਿਆ ਉਹ ਡੱਬਾ ਰੱਖ ਕੇ ਤਾਂ ਉਹਦੇ ਤੇ ਬੰਗਾਂ ਸਾਰੀਆਂ ਆਉਂਦੀਆਂ ਸੀ ਜੀ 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 ਔਰ ਉਹ ਚੜਾਉਣ ਦਾ ਜਿਹੜਾ ਸੀਗਾ ਉਹ ਵੀ ਇੱਕ ਉਹਨਾਂ ਨੂੰ ਹੀ ਇੱਕ ਆਰਟ ਆਉਂਦਾ ਸੀ ਬਨਜਾਰਿਆਂ ਨੂੰ ਜੀ ਹਾਂ ਜੀ ਆਮ ਤੁਸੀਂ ਲੈ ਕੇ ਨਹੀਂ ਚੜਾ ਸਕਦੇ ਕਿਉਂਕਿ ਉਹਨਾਂ ਨੂੰ ਪਤਾ ਸੀਗਾ ਵੀ ਕਿਸ ਤਰ੍ਹਾਂ ਇਹ ਬੰਗਾਂ ਚੜਾਉਣੀ ਆ ਹਾਂਜੀ ਹਾਂਜੀ ਮੈਨੂੰ ਥੋੜਾ ਮਹਿਮੀ ਸਾਹਿਬ ਜੀ ਮੈਨੂੰ ਥੋੜਾ ਥੋੜਾ ਯਾਦ ਆ ਮੈਂ ਛੋਟਾ ਹੁੰਦੇ ਦੇਖਦੇ ਹੁੰਦੇ ਸੀ ਕਈ ਵਾਰੀ ਉਹ ਜਦੋਂ ਮੰਗਾਂ ਵਾਲੇ ਆਉਂਦੇ ਹੁੰਦੇ ਸੀ ਨਾ ਜਦੋਂ ਬੀਬੀ ਨੇ ਮੰਗਾਂ ਚੜਾਉਣੀਆਂ ਤੇ ਉਹ ਕਈਆਂ ਤੇ ਏਦਾਂ ਮੰਗਾਂ ਚੜ੍ਹਨੀਆਂ ਨਹੀਂ ਤੇ ਉਹ ਪਤਾ ਨੀ ਵਿੱਚ ਉਹ ਧਾਗਾ ਜਾਂ ਸੇਵਾ ਜਾਂ ਜਿਹੜਾ ਹੁੰਦਾ ਉਹਨਾਂ ਘੁਮਾ ਘੁਮਾ ਕੇ ਏਦਾਂ ਨਾ ਤੇ ਉਹ ਬੀਬੀਆਂ ਮੰਗਾਂ ਚੜਾਉਂਦੇ ਹੁੰਦੇ ਸੀ ਬਿਲਕੁਲ ਸਹੀ ਗੱਲ ਤੁਹਾਡੀ ਟੁੱਟ ਵੀ ਜਾਂਦੇ ਵਿੱਚ ਜਦੋਂ ਜਦੋਂ ਕੱਚ ਦੇ ਹੁੰਦੇ ਸੀ ਬਹੁਤ ਸਾਰੀਆਂ ਮੰਗਾਂ ਟੁੱਟ ਵੀ ਜਾਂਦੀਆਂ ਸੀ ਵਿੱਚ ਜੀ ਜੀ ਤੇ ਇਹ ਹਰੇਕ ਪਿੰਡ 'ਚ ਜੇ ਕੋਈ ਮੇਲਾ ਲੱਗਦਾ ਸੀ ਜਿੱਦਾਂ
दशहरे का दिवाली का ओहदे च इक बाजार जिहड़ा बंगा चूड़ियां दा हुंदा सी जी। मैमी जी एक गल मैं होर कहांगा जी कि अज दशहरा है पे अज जिहड़े बंजारे उत्थे बंगा वेचदे होणे उहनां दा तां जाने कि अज लॉटरी निकल आई होणी है। बिलकुल सही गल है जी। हां जी पहला पुराना जमाना सी कच दीआं ही बंगा सी असे बंगा जिहड़ियां कच दीआं ही बहुत ਸੋਹਣੀਆਂ ਲੱਗਦੀਆਂ ਸ਼ਿੰਗਾਰ ਲੱਗਦੀਆਂ ਸਾਰਾ ਕੁਛ ਹੋਰ ਚੱਲ ਪਿਆ ਆ ਤੇ ਪਰ ਅਸਲੀ ਜਿਹੜਾ ਉਹਨਾਂ ਦੇ ਨਾਲ ਹੀ ਲੱਗਦਾ ਸੀ ਸਾਰਾ ਕੁਛ ਸਹੀ ਲੱਗਦਾ ਸੀਗਾ। ਹਾਂਜੀ ਹਾਂਜੀ ਤੇ ਬਹੁਤਾ ਮੈਂ ਲੰਬਾ ਨਹੀਂ ਲਿਆਂਦਾ ਸਿਰਫ ਮੈਂ ਦੋ ਲਾਈਨਾਂ ਕਹਿਣੀਆਂ ਚਾਹੁੰਦਾ ਆ ਜੀ ਸਰ ਜੀ। ਜੇ ਤੂੰ ਅੱਜ ਲਿਆ ਕੇ ਦੇ ਮੇ ਜੇ ਤੂੰ ਅੱਜ ਲਿਆ ਕੇ ਦੇ ਮੇ ਕੱਚ ਦੀਆਂ ਚੂੜੀਆਂ ਤਾਈਓ ਤੇਰੇ ਨਾਲ ਅੱਜ ਪੌਣ ਗੱਲਾਂ ਗੂੜੀਆਂ ਜੇ ਤੂੰ ਅੱਜ ਲਿਆ ਕੇ ਦੇ ਮੇ ਕੱਚ ਦੀਆਂ ਚੂੜੀਆਂ ਤਾਈਓ ਤੇਰੇ ਨਾਲ ਅੱਜ ਪੌਣ ਗੱਲਾਂ ਗੂੜੀਆਂ। ਧੰਨਵਾਦ ਜੀ ਟਾਈਮ ਦੇਣ ਦਾ ਬਹੁਤ ਬਹੁਤ ਧੰਨਵਾਦ ਜੀ ਮਿਹਰਬਾਨੀ ਮੈਮੀ ਸਾਹਿਬ। ਵਾਹ ਜੀ ਸਾਡੇ ਗੁਰਮੀਤ ਮੈਮੀ ਜੀ ਸਾਊਥ ਵਾਲ ਤੋਂ ਹਮੇਸ਼ਾ ਹੀ ਆਪਣੇ ਵਿਚਾਰ ਦੇ ਕੇ ਜਾਂਦੇ ਨੇ ਬਹੁਤ ਸੋਹਣੀਆਂ ਗੱਲਾਂ ਕਰਕੇ ਗਏ ਨੇ। ਸੋ ਅੱਜ ਦਾ ਜੋ ਸਾਡਾ ਵਿਸ਼ਾ ਹੈ ਉਹ ਹੈ ਬੰਗਾਂ ਚੂੜੀਆਂ। ਸੋ ਇਸ ਦੇ ਨਾਲ ਹੀ ਇੱਕ ਵਾਰੀ ਜ਼ਰੂਰ ਦੱਸਾਂਗਾ ਕਿ ਕਾਂਚੀ ਟੀ ਵੀ ਦੇ ਵਿਹੜੇ ਵਿੱਚ ਅਸੀਂ ਲੈ ਕੇ ਆਈਦਾ ਹੈ ਪ੍ਰੋਗਰਾਮ ਆਪਣੇ ਵਿਚਾਰ ਔਰ ਇਹ ਜੋ ਆਪਣੇ ਵਿਚਾਰ ਪ੍ਰੋਗਰਾਮ ਹੁੰਦਾ ਹੈ ਉਸ ਦੇ ਵਿੱਚ ਜੋ ਵਿਚਾਰ ਉਹ ਸਾਡੇ ਆਪ ਦੇ ਹੀ ਹੁੰਦੇ ਨੇ ਉਸ ਦੇ ਵਿੱਚ ਕਾਂਚੀ ਟੀ ਵੀ ਦਾ ਕੋਈ ਲੈਣਾ ਦੇਣਾ ਨਹੀਂ ਹੁੰਦਾ। ਸੋ ਬਹੁਤ ਬਹੁਤ ਧੰਨਵਾਦ ਹਾਂ ਕਾਂਚੀ ਟੀ ਵੀ ਦਾ ਜਿਹਦੇ ਜ਼ਰੀਏ ਅਸੀਂ ਅੱਜ ਤੁਹਾਡੇ ਘਰਾਂ 'ਚ ਬੈਠੇ ਦੇ ਨਾਲ ਰੂਬਰੂ ਹੁੰਦੇ ਹਾਂ। ਸੋ ਬਹੁਤ ਬਹੁਤ ਧੰਨਵਾਦ ਕਾਂਚੀ ਟੀ ਵੀ ਦਾ। ਸੋ ਇਹਦੇ ਨਾਲ ਹੀ ਜੈਗਰ ਦੇ ਕੌਣ ਤੱਕ ਕਿੱਥੋਂ ਜੀ ਜੈਗਰ ਦੇ ਭਾਈ ਸਾਹਿਬ ਜੀ ਜੈਗਰਦੇਵ ਜੀ ਜੈਗਰ ਧੰਨਵਾਦ ਜੀ। ਹਾਂਜੀ ਮੈਂ ਕਮਲਜੀਤ ਸੋਹਪਾਲ ਸਾਊਥਹੈਂਪਟਨ ਤੋਂ ਵੰਗਾ ਲੈ ਲਓ ਨਹੀਂ ਹਾਂਜੀ ਹਾਂਜੀ ਵੰਗਾ ਲੈ ਕੇ ਆਇਆ ਬੇਚਣ ਵਾਸਤੇ ਮੈਂ ਕਿਹਾ ਵਾਹ ਜੀ ਵਾਹ ਵੰਗਾ ਲੈ ਲਓ ਜੀ ਵਾਹ ਹੰਤਨ ਜੀ ਮੈਂ ਕਿਹਾ ਬਰਮਿੰਗਮ ਦੀ ਗੇਟ ਲਾ ਜੀ ਹਾਂਜੀ ਉਹੀ ਮੈਂ ਕਿਹਾ ਦੇਖੋ ਕਿੱਡੀ ਕਿੱਡੀ ਦੂਰੋਂ ਸਾਊਥਹੈਂਪਟਨ ਤੋਂ ਵੰਗਾ ਲੈ ਕੇ ਆਏ ਨੇ ਸਾਡੇ ਸੋਹਪਾਲ ਜੀ ਮੈਂ ਕਿਹਾ ਉੱਥੇ ਗਾਹਕ ਜਾ ਰਹੇ ਆ ਤੇ ਇਹਨਾਂ ਦੇ ਮੈਂ ਕਿਹਾ ਜ਼ਿਆਦਾ ਵੰਗਾ ਵਿਕਦੀਆਂ ਜੀ ਹਾਂਜੀ ਹੋਰ ਸਭ ਅੱਜ ਵੀ ਠੀਕ ਹੈ ਜੀ ਬਹੁਤ ਨਾਈਸ ਪ੍ਰੋਗਰਾਮ ਜਾ ਰਿਹਾ ਆਪ ਜੀ ਦਾ ਬਹੁਤ ਬਹੁਤ ਧੰਨਵਾਦ ਜੀ ਹਾਂਜੀ ਮੈਂ ਵੀ ਤੁਹਾਨੂੰ ਇਸ ਤਰ੍ਹਾਂ ਗੀਤ ਆਪਾਂ ਮੈਨੂੰ ਲੱਗਦਾ ਵੀ ਆਪਾਂ ਛੋਟੇ ਹੁੰਦੇ ਸੁਣਿਆ ਸੀ ਗੀਤ ਇਹ ਬਹੁਤ ਫੇਮਸ ਗੀਤ ਸੀਗਾ ਜੀ ਜੀ ਤੇ ਬੀਬੀ ਜਸਵੀਰ ਕੌਰ ਜੀ ਦਾ ਗਾਇਆ ਹੋਇਆ ਹਾਂਜੀ 1976 50 ਸਾਲ ਪੁਰਾਣਾ ਗੀਤ ਆ ਤੇ ਮੈਂ ਆਪ ਜੀ ਨੂੰ ਉਹ ਸੁਣਾਉਂਗਾ ਜੀ ਵਾਹ ਜੀ ਵਾਹ ਮੈਨੂੰ ਬਦੋ ਬਦੀ ਬੰਗਾ ਚੜਾ ਗਿਆ ਨੀ ਮੁੰਡਾ ਮੇਰੇ ਪਿੰਡ ਦਾ ਮੈਨੂੰ ਬਦੋ ਬਦੀ ਬੰਗਾ ਚੜਾ ਗਿਆ ਨੀ ਮੁੰਡਾ ਮੇਰੇ ਪਿੰਡ ਦਾ ਮੇਰੇ ਸਦਰਾਂ ਨੂੰ ਮੁੜ ਕੇ ਜਗਾ ਗਿਆ ਨੀ ਮੁੰਡਾ ਮੇਰੇ ਪਿੰਡ ਦਾ ਹੋਕਾ ਦਿੰਦਾ ਦਿੰਦਾ ਜਦੋਂ ਗਲੀ ਵਿੱਚੋਂ ਲੰਘਿਆ ਨੀ ਮਾਰ ਕੇ ਆਵਾਜ਼ ਕੀ ਉਹ ਦਿਲ ਮੇਰਾ ਸੰਗਿਆ ਹੋਕਾ ਦਿੰਦਾ ਦਿੰਦਾ ਜਦੋਂ ਗਲੀ ਵਿੱਚੋਂ ਲੰਘਿਆ ਨੀ ਮਾਰ ਕੇ ਆਵਾਜ਼ ਕੀ ਉਹ ਦਿਲ ਮੇਰਾ ਸੰਗਿਆ ਵੰਗਾਂ ਵਾਲਿਆ ਮੈਂ ਕਹਿ ਕੇ ਬੁਲਾ ਲਿਆ ਨੀ ਮੁੰਡਾ ਮੇਰੇ ਪਿੰਡ ਦਾ ਵੰਗਾਂ ਨੀ ਚੜਾਵੇ ਮੈਨੂੰ ਉਹ ਹੌਲੀ ਹੌਲੀ ਨੀ ਸ਼ਰਮ ਦੀ ਮਾਰੀ ਮੈਂ ਤਾਂ ਕੁਝ ਵੀ ਨਾ ਬੋਲੀਨੀ ਵੰਗਾਂ ਨੀ ਚੜਾਵੇ ਮੈਨੂੰ ਉਹ ਹੌਲੀ ਹੌਲੀ ਨੀ ਸ਼ਰਮ ਦੀ ਮਾਰੀ ਮੈਂ ਤਾਂ ਕੁਝ ਵੀ ਨਾ ਬੋਲੀਨੀ ਪੈੜਾ ਅੱਖਾਂ ਨਾਲ ਕੁਝ ਸਮਝ ਆ ਗਿਆ ਨੀ ਮੁੰਡਾ ਮੇਰੇ ਪਿੰਡ ਦਾ ਪੈੜਾ ਅੱਖਾਂ ਨਾਲ ਕੁਝ ਸਮਝ ਆ ਗਿਆ ਨੀ ਮੁੰਡਾ ਮੇਰੇ ਪਿੰਡ ਦਾ ਵੰਗਾਂ ਨੀ ਚੜਾ ਕੇ ਜਦੋਂ ਵਿਹੜੇ ਵਿੱਚ ਆਈ ਨੀ ਸੱਸੜੀ ਨੇ ਦੇਖਿਆ ਤੇ ਕੂਰੀ ਜਿਹੀ ਪਾਈ ਨੀ ਵੰਗਾਂ ਨੀ ਚੜਾ ਕੇ ਜਦੋਂ ਵਿਹੜੇ ਵਿੱਚ ਆਈ ਨੀ ਸੱਸੜੀ ਨੇ ਦੇਖਿਆ ਤੇ ਕੂਰੀ ਜਿਹੀ ਪਾਈ ਨੀ ਪੈੜਾ ਸੱਸ ਨੂੰ ਪਰਮ ਕੋਈ ਪਾ ਗਿਆ ਨੀ ਮੁੰਡਾ ਮੇਰੇ ਪਿੰਡ ਦਾ ਜਾਗਦੇ ਆ ਸਾਰੀ ਸਾਰੀ ਰਾਤ ਰੰਗ ਜਾਏ ਨੀ ਛਣਕਣ ਬੰਗਾ ਤੇ ਸਵਾਦ ਜਿਹਾ ਆਏ ਨੀ ਜਾਗਦੇ ਆ ਸਾਰੀ ਸਾਰੀ ਰਾਤ ਲੰਘ ਜਾਏ ਨੀ ਛਣਕਣ ਬੰਗਾ ਤੇ ਸਵਾਦ ਜਿਹਾ ਆਏ ਨੀ
नी पैड़ा तारे मैनू गिनना सिखा गया नी मुंडा मेरे पिंड दा मैनू बदो बदी बंगा चढ़ा गया नी मुंडा मेरे पिंड दा। बहुत बहुत शुक्रिया जी टाइम देने दा जी। क्या बात है वाह जी वाह वाह जी वाह कमल जी सोपाल जी बहुत बहुत धन्यवाद जी लवली साडे वीर कमल जी जी सोपाल ऑल द वे फ्रॉम साउथ हैम्पटन जी। क्या 50 साल पुराना गीत गा के सुना के गए ने क्या बुलंद आवाज़ है से ही बुलंद आवाज़ दे विच इन्हां दा एक बहुत ही प्यारा नवा गीत भी आ रहा है जो कि बहुत जल्दी रिलीज़ हो रहा है और जिसकी वीडियो साढ़े विजय मोमी जी होरां ने की है बहुत ही वधिया गीत है सो आपां इन्हां दी भी बहुत सपोर्ट करनी है आने वाले समय दे विच सो इंतजार हो रहा है इन्हां दे आने वाले नवे गीत का सो बहुत बहुत धन्यवाद साढ़े वीर कमल जी सोपाल जी होरां दा। सो अज दा जो साडा विशा तो है बंगा चूड़िया तो अज आप गल करते हैं बंगा चूड़िया तो बहुत सारे कॉलर जिन्हें भी साढ़े आए ने अपने अपने विचार राही वो गल्लां दस के गए ने बंगा दिया सो इस नाल ही कॉल लैने जय गुरुदेव जी कौन है कितों जी जय गुरुदेव जी धन गुरुदेव जी धन गुरुदेव जी बहारो फूल बरसाओ साढ़े रजिंदर जी लैके आए हैं बंगा चूड़िया मैनू लगता है थैंक यू जी हाँ जी देखते हैं कोई लेंदा का नहीं लेंदा बंगा चूड़िया कोई लेके दिंदा का नहीं दिंदा तो जी आज तक तो सारा आया आज तक बंगा बिकनिया ही बिकनिया मैंने चाहिए थी ना तुसी कुछ लेके आ तुसी बंजारा बने या तुसी बेच दे के नहीं बेच दे साडे को हैगी या गल करो बस वे साहब से पौन वास्ते आ रहे हैं आओ जी असि तो चूड़िया च लेके बैठे हैं आ जाओ वेरी गुड बहुत सोहनी गल कीती हां जी आज दशहरा है आज तो बंगा तो चाहिदिया ही है ना जी जी बिलकुल चाहिदिया है देखो जी बंगा का प्यार असली प्यार कहना जो बंजारा चढ़ा ना बंगा तो टुट जानिया अस रख लैनिया कहना ए देखा किन्ना क प्यार है भन भन के बंगा नु देख दी सी हां जी तो इस तरह किसी राइटर ने दो लाइन लिखिया कहना आ मैनू बंगना पसंद कोई आवे हाय वे मैनू वंगना हाय वे मैनू वंगना हाय वे मैनू वंगना पसंद कोई आवे मैं सारा सोह रोड लभिया मैं सारा सोह रोड लभिया मैनू वंगना हाय वे मैनू वंगना पसंद कोई आवे मैं हट्टी हट्टी टोल दी फिरा ओ मेरे मन नू ना रंग कोई पावे ओ मेरे मन नू ना रंग कोई पावे मैं हट्टी हट्टी टोल दी फिरा मैनू वंगना हाय वे मैनू वंगना ओ मैनू वंगना पसंद कोई आवे मैं हट्टी हट्टी टोल दी फिरा माही मेरे ने चिट्ठियां पाया माही मेरे ने चिट्ठियां पाया दिल दियां दबियां उस पड़काया मैं कल जाना मुकला वे मैं हट्टी हट्टी टोल दी फिरा मैनू वंगना हाय वे मैनू वंगना पसंद कोई आवे मैं हट्टी हट्टी टोल दी फिरा लाल अनाबी पीले काले सजन न मैनू वादे दवाले लाल अनाबी पीले काले सजन न मैनू वादे दवाले मैं रंग लेने हाय वे मैं रंग लेने गुड़े सारे मैं हट्टी हट्टी टोल दी फिरा मैनू वंगना पसंद कोई आवे मैं सारे सो रोड लभिया मैं सारा सो रोड लभिया मैनू वंगना हाय मैनू वंगना हाय मैनू वंगना पसंद कोई आवे थैंक यू जी राजेंद्र जी हाँ जी तारीफ क्या करा उसकी जिसने तुहानू भी बनाया था जिहड़ी गले दे विच आवाज जिहड़ी पाई है उन्होंने थैंक यू वेरी मच की तारीफ करा उन्हां दी दूसरी गल ए भी है पे असी हुणे हुणे सोहो रोड ते होके आए हैं सच्ची सोहो रोड
ਇਧਰੋਂ ਲੈ ਕੇ ਦੂਜੇ ਕੋਨੇ ਤੱਕ ਪੂਰਾ ਜਾਨੀ ਕਿ ਅੱਜ ਬੰਗਾਂ ਦੇ ਸਟੋਰ ਲੱਗੇ ਪਏ ਆ, ਫੁੱਟਪਾਥ ਸਾਰੇ ਭਰੇ ਆ। ਤੁਸੀਂ ਕਹਿੰਦੇ ਸਾਨੂੰ ਸਟੋਰ ਰੋਡ ਤੇ ਕੋਈ ਲੱਭਿਆ ਹੀ ਨਹੀਂ। ਨਹੀਂ ਭਾਵੇਂ ਲੱਖ ਭਰੇ ਆ, ਸਾਨੂੰ ਬੰਗ ਪਸੰਦ ਨਹੀਂ ਆਏ, ਕੋਈ ਰੰਗ ਪਸੰਦ ਨਹੀਂ ਆਇਆ, ਹਨਾ। ਫਿਰ ਤੁਸੀਂ ਪਤਾ ਕੀ ਆ, ਤੁਸੀਂ ਸਾਨੂੰ ਹੁਣ ਥੋੜੀ ਜਿਹਾ ਲੇਟ ਦੱਸਿਆ ਜੀ, ਪਹਿਲਾਂ ਦੱਸ ਦਿੰਦੇ ਨਾ। ਹਾਂਜੀ, ਤੇ ਤੁਹਾਨੂੰ ਹਰ ਰੰਗ ਮਿਲ ਜਾਣਾ ਸੀ। ਚਲੋ ਸੱਤ ਰੰਗ ਦੀਆਂ ਲਵਾਂਗੇ, ਸੱਤ ਰੰਗਾਂ ਦੀ ਕੋਸ਼ਿਸ਼। ਰਾਜੀ ਰਹੋ, ਰਾਜੀ ਰਹੋ, ਰਾਜੀ ਰਹੋ। ਥੈਂਕ ਯੂ ਰਜਿੰਦਰ ਜੀ, ਥੈਂਕ ਯੂ ਵੈਰੀ ਮੱਚ ਜੀ। ਕਿਆ ਬਾਤ ਆ ਜੀ, ਉਹਨਾਂ ਦਾ ਲੈਸਰ ਵੀ ਬਹੁਤ ਛੱਪ ਆ ਗਿਆ। ਨਹੀਂ ਪਰ ਉਹ ਫਿਰਦੇ ਸੋਹਰ ਰੋਡ ਤੇ ਸੀ ਨਾ, ਉਹ ਵੇਖਣ ਐਡੀ ਦੂਰ ਆਏ ਆ। ਏਦਾਂ ਹੀ ਹੁੰਦੀ ਆ ਕਿਉਂਕਿ ਸੋਹਰ ਰੋਡ ਮਸ਼ਹੂਰ ਆ ਜੀ। ਸੋ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸਾਡੇ ਰਜਿੰਦਰ ਜੀ। ਸੋ ਇਸ ਦੇ ਨਾਲ ਹੀ ਖੋਲ ਲਾਈ ਜੈਗਰ ਦੇ ਕੌਣ ਤੋਂ ਕਿੱਥੇ ਜੀ? ਹੈਲੋ, ਹਾਂਜੀ, ਹੈਲੋ ਜੀ, ਮੈਂ ਮੁਹੰਮਦ ਬੋਲ ਰਿਹਾ ਜੀ। ਆਇਆਂ ਨੂੰ ਜੀ, ਮੁਹੰਮਦ, ਡਾਕਟਰ ਮੁਹੰਮਦ ਅਜਾਜ ਜੀ। ਹਾਂਜੀ, ਚੂੜੀਆਂ ਤੋਂ ਮੈਨੂੰ ਇੱਕ ਪਾਕਿਸਤਾਨ ਫਿਲਮ ਬਣੀ ਸੀ ਭਾਬੀ ਦੀਆਂ ਚੂੜੀਆਂ, ਉਹ ਕਾਫੀ ਮਸ਼ਹੂਰ ਹੋਈ ਸੀ ਫਿਲਮ। ਮੈਂ ਕਿਹਾ ਸ਼ਾਇਦ ਚੂੜੀਆਂ ਤੇ ਵੰਗਾਂ ਇੱਕੋ ਹੀ ਹੁੰਦਾ ਜਾਂ ਕੋਈ ਫਰਕ ਹੈ? ਇੱਕੋ ਹੀ ਆ ਜੀ, ਇੱਕੋ ਹੀ ਆ, ਇੱਕੋ ਹੀ ਆ। ਉਹ ਵੰਗਾਂ ਤੇ ਤੁਸੀਂ ਉਹਨੇ ਗਾਣਾ ਸੁਣਾਇਆ, ਮੈਂ ਵੀ ਉਹੀ ਗਾਣਾ ਗਾਣਾ ਸੀ, ਵੰਗਾਂ ਚੜਾ ਲਓ ਕੁੜੀ ਸਾਡੇ ਮੇਰੇ ਸਰਕਾਰ ਦੀਆਂ। ਬਸ ਬਹੁਤ ਦੇਰ ਹੋ ਗਈ ਤੁਹਾਡੇ ਤੋਂ ਕਦੇ ਗੀਤ ਨਹੀਂ ਸੁਣਿਆ, ਅੱਜ ਤੁਸੀਂ ਗੀਤ ਸੁਣਾ ਦਿਓ। ਹੈ, ਮੈਂ ਕਿਹਾ ਬਹੁਤ ਦੇਰ ਹੋ ਗਈ ਤੁਹਾਡੇ ਤੋਂ ਕਦੇ ਗੀਤ ਨਹੀਂ ਸੁਣਿਆ। ਵੰਗਾਂ ਚੜਾ ਲੋ ਕੁੜੀ ਉਹ ਮੇਰੇ ਸਰਕਾਰ ਦੀਆਂ, ਬਸ ਇੰਨਾ ਹੀ ਮੈਨੂੰ ਪਤਾ। ਚਲੋ ਵੰਗਾਂ ਚੜਾ ਲੋ ਕੁੜੀਓ ਮੇਰੇ ਬਾਬਾ ਦੀ ਸਰਕਾਰ ਦੀਆਂ। ਅੱਗੇ ਕੀ ਅਗਲਾ ਵੀ ਫਿਕਰਾ ਕੋਈ ਬੋਲੋ। ਚਲੋ ਬਹੁਤ ਬਹੁਤ ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ ਮਮਜਾਜ ਜੀ, ਥੈਂਕ ਯੂ। ਕਿਆ ਬਾਤ ਹੈ, ਗੱਲ ਚੱਲ ਰਹੀ ਹੈ ਅੱਜ ਚੂੜੀਆਂ ਦੀ। ਹਰ ਇੱਕ ਕੋਲਰ ਨੇ ਆਪਣੇ ਆਪਣੇ ਵਿਚਾਰਾਂ ਰਾਹੀਂ ਦੱਸਿਆ, ਚੂੜੀਆਂ ਦੀ ਤਾਰੀਫ ਕੀਤੀ ਹੈ, ਸਿਫਤ ਦੱਸੀ ਹੈ। ਹੈਗੀ ਵੀ ਆ, ਹਾਂਜੀ, ਬਹੁਤ ਵੱਡੀ ਹੈ। ਉਹੋ ਹੀ ਕਹਿੰਦੇ ਵੀ ਇੱਕ ਔਰਤ ਦਾ ਜਿਹੜਾ ਇੱਕ ਸ਼ਿੰਗਾਰ ਹੈ ਨਾ, ਸ਼ਿੰਗਾਰ ਹੈ ਇਹ ਜਿਹੜੀਆਂ ਚੂੜੀਆਂ, ਇਹ ਵਾਕਿਆ ਹੀ 16 ਸ਼ਿੰਗਾਰਾਂ ਦੇ ਵਿੱਚੋਂ ਇੱਕ ਸ਼ਿੰਗਾਰ ਹੈ। ਜਾਗੁਰਦੇਵ ਜੀ ਕੌਣ ਹੈ ਅਤੇ ਕਿੱਥੋਂ ਜੀ? ਜਾਗੁਰਦੇਵ ਜੀ, ਹਾਂਜੀ ਹਾਂਜੀ, ਗੱਲ ਕਰਨੀ, ਹਾਂਜੀ ਗੱਲ ਕਰਨੀ। ਬੀਬੀ ਕੌਣ ਜੀ? ਮੈਂ ਨਾਂ ਨਹੀਂ ਦੱਸਣਾ ਚਾਹੁੰਦੀ। ਚਲੋ ਠੀਕ ਹੈ ਜੀ, ਠੀਕ ਹੈ ਠੀਕ ਹੈ। ਕੀ ਕਹੋਗੇ ਜੀ ਤੁਸੀਂ ਚੂੜੀਆਂ ਬਾਰੇ? ਅੱਛਾ ਰੂਪ ਜੀ, ਹਾਂਜੀ ਹਾਂਜੀ ਰੂਪ ਜੀ, ਤੁਸੀਂ ਇਟਲੀ ਗਏ ਸੀ? ਹਾਂਜੀ। ਉੱਥੇ ਵਿਆਹ ਤੇ ਆਪਣੀ ਭਾਣ ਜੀ ਦੇ, ਹਾਂਜੀ, ਬਹੁਤ ਨਾਈਸ ਲੱਗਾ, ਚੂੜੀਆਂ ਉੱਥੋਂ ਲੈ ਆਉਣੀਆਂ ਸੀ। ਨਹੀਂ ਅਸੀਂ ਤਾਂ ਉੱਥੇ ਚੂੜੀਆਂ ਦੇਣ ਹੀ ਗਏ ਸੀ, ਇਹ ਇਹਦਾ ਫਰਜ਼ ਬਣ ਇੱਥੋਂ ਲੈ ਕਿਉਂਕਿ ਸਾਡੀ ਭਾਣ ਜੀ ਦਾ ਵਿਆਹ ਸੀ, ਅਸੀਂ ਤੇ ਚੂੜੀਆਂ ਉਹ ਚਲੋ ਸਗਨ ਜਿਹੜਾ ਕਹਿੰਦੇ ਹੁੰਦੇ ਉਹ ਸਗਨ ਦੇਣ ਗਏ ਸੀ, ਇੱਥੋਂ ਖਰੀਦੇ ਗਏ, ਇੱਥੋਂ ਜਾਣ ਮਿਲਣੀ। ਅੱਛਾ ਜੀ, ਅੱਛਾ, ਓਕੇ ਓਕੇ। ਸੋਹਰ ਰੋਡ ਤੋਂ ਲੈ ਆਉਣੀਆਂ ਸੀਗੀਆਂ, ਅੱਜ ਚੜਾਉਣੀਆਂ ਕਿ ਨਹੀਂ ਇਹਨਾਂ ਦੇ ਵਿੱਚੋਂ ਇਹ ਪੁੱਛੋ, ਤੇ ਅਸੀਂ ਚੜਾਉਣਾ ਹੁੰਦੇ ਆ। ਤੁਸੀਂ ਆ ਜਾਓ, ਚੂੜੀਆਂ ਬੜੀਆਂ ਜੀ, ਚੂੜੀਆਂ ਚੜਾਉਣ ਵਾਲੇ ਬੜੇ ਨੇ। ਹੈਲੋ ਜੀ, ਕਿਹੜੇ ਰੰਗ ਦੀਆਂ? ਤੁਸੀਂ ਜਿਹੜੇ ਮਰਜ਼ੀ ਰੰਗ ਦੀਆਂ ਲੈ ਲਿਓ ਜੀ, ਸੱਤ ਰੰਗ ਹੈਗੇ, ਸੱਤ ਰੰਗ ਹੈਗੇ, ਸੱਤ ਰੰਗ ਦੀਆਂ ਚੜਾਉਣੀਆਂ, ਸੱਤ ਰੰਗ ਦੀਆਂ ਵੀ ਹੈਗੀਆਂ ਜੀ, ਕੋਈ ਨਹੀਂ, ਹਰ ਇੱਕ ਚੂੜੀਆਂ ਮਿਲ ਜਾਣਗੀਆਂ। ਆਪਣੇ ਕੋਲ ਟਾਈਮ ਬਹੁਤ ਛੋਟਾ ਜੀ, ਹੁਣ 5 ਮਿੰਟ ਰਹਿੰਦੇ ਨੇ। ਹਾਂਜੀ ਹਾਂਜੀ, ਨਹੀਂ ਨਹੀਂ, ਹਾਲੇ ਕਿੱਥੇ 5 ਮਿੰਟ ਰਹਿੰਦੇ, ਹਾਲੇ ਤਾਂ 7:45 ਹੋਏ ਆ। ਨਹੀਂ ਨਹੀਂ, ਸਾਡੇ ਜਾਣ ਕੇ ਜਿਹੜਾ ਪ੍ਰੋਗਰਾਮ ਆ, ਸਾਡੇ ਪ੍ਰੋਗਰਾਮ ਦੇ 5 ਮਿੰਟ ਰਹਿੰਦੇ ਨੇ। ਥੈਂਕ ਯੂ ਬੀਬੀ ਜੀ, ਥੈਂਕ ਯੂ ਜੀ। ਚਲੋ ਬੀਬੀ ਜੀ ਨਾਂ ਨਹੀਂ ਕਹਿੰਦੇ, ਦੱਸਣਾ ਚਾਹੁੰਦੇ ਸੀ, ਧੰਨਵਾਦ ਇਹਨਾਂ ਦਾ। ਅਤੇ ਹੁਣ ਦੇਖੋ ਜੀ, ਜਿਹੜਾ ਸਾਡਾ ਪ੍ਰੋਗਰਾਮ ਹੈ ਉਹ ਵੀ ਤਕਰੀਬਨ ਸਾਡੇ ਕੋਲ 5 ਕੁ ਮਿੰਟ ਹੀ ਰਹਿੰਦੇ ਨੇ, ਸੋ ਕੋਈ ਚੰਦ ਕੋਰਸ ਆਏ ਤਾਂ ਜ਼ਰੂਰ ਲਵਾਂਗੇ। ਕੀ ਖਿਆਲ ਹੈ ਤੁਹਾਡਾ ਜੀ? ਜੀ ਆਉਣਾ ਤਾਂ ਬਿਲਕੁਲ ਜੀ ਜੀ। ਗੈਰ ਸਾਹਿਬ, ਤੁਸੀਂ ਕੀ ਕਹੋਗੇ ਜੀ ਚੂੜੀਆਂ ਬਾਰੇ? ਪਹਿਲਾਂ ਤਾਂ ਸਮਰਾਜ ਸਾਹਿਬ, ਤੁਹਾਨੂੰ ਇਸ ਚੀਜ਼ ਦੀ ਬਹੁਤ ਬਹੁਤ ਵਧਾਈਆਂ ਦਿੰਦਾ, ਤੁਹਾਡੇ ਭਾਣਜੀ ਦੇ ਵਿਆਹ 'ਤੇ ਜਿਹੜੇ ਤੁਸੀਂ ਗਏ ਆ। ਜੀ ਜੀ, ਥੈਂਕ ਯੂ ਜੀ, ਬਹੁਤ ਬਹੁਤ ਧੰਨਵਾਦ। ਪ੍ਰਾਈਵੇਟ ਪਲੇਨ ਵੀ ਕੀਤਾ ਵੀ ਜਿਹੜਾ ਤੁਹਾਡਾ ਇੱਥੇ ਪ੍ਰੋਗਰਾਮ ਕਰਕੇ ਫਿਰ ਤੁਸੀਂ ਤੁਹਾਡੇ ਉੱਥੇ ਨੂੰ, ਬਾਕੀ ਤੁਸੀਂ ਸ਼ੋਪਿੰਗ ਇੱਥੋਂ ਕਰਕੇ ਗਏ, ਤੁਹਾਡਾ ਨਾਨਕੇ ਸੀ, ਨਾਨਕੇ ਵੀ ਚੰਗੀ ਤਰ੍ਹਾਂ ਚੂੜੀਆਂ ਇੱਥੋਂ ਇੱਥੋਂ ਖਰੀਦੇ, ਫਰਜ਼ ਨਿਭਾਉਣੇ ਪੈਂਦੇ ਆ। ਇਸ ਦੇ ਨਾਲ ਹੀ ਮੈਂ ਸਭ ਤੋਂ ਪਹਿਲਾਂ ਜਾਣੀ ਕਿ ਸਾਡੇ ਵੀਰ ਮੇਰੇ, ਸਾਡੇ ਜਿਹੜੇ ਬ੍ਰਦਰ ਲੋ ਆ, ਰਾਮਪਾਲ ਸੋਢੀ ਜੀ, ਹਾਂਜੀ, ਅਤੇ ਸਾਡੀ ਸਿਸਟਰ ਬਹੁਤ ਬੀਬੇ ਇਨਸਾਨ ਹੈ ਜੀ, ਸੀਮਾ ਸੋਢੀ ਜੀ, ਅਤੇ ਉਹਨਾਂ ਦੇ ਬੱਚੇ ਗੌਰਵ, ਸੌਰਵ, ਜਾਣੀ ਕਿ ਰਵੀ ਜੀ, ਉਹਨੀ ਬਹੁਤ ਨੱਠ ਭੱਜ ਕੀਤੀ ਜੀ, ਬਹੁਤ
ਜਾਣੀ ਕਿ ਕਮਾਲ ਕਰ ਦਿੱਤੀ। ਮੈਂ ਇਹ ਕਹਾਂਗਾ ਕਿ ਉੱਧਰ ਸਾਡੇ ਦੂਸਰੇ ਪਾਸੇ ਜੋ ਕਿ ਸਾਡੇ ਜੋ ਕੁੜਮ ਵਾਲੇ ਨੇ ਤਰਸੇਮ ਬੰਗਾ ਜੀ, ਉਹਨਾਂ ਨੂੰ ਵੀ ਬਹੁਤ ਬਹੁਤ ਵਧਾਈਆਂ। ਇਸੇ ਨਾਲ ਹੀ ਖੋਲ ਲਾਈ ਖੋਲ ਲੈਂਦੇ ਹਾਂ। ਹੈਲੋ ਜੀ ਜਾਗਰਦੇਵ ਜੀ, ਕੌਣ ਅਤੇ ਕਿੱਥੋਂ ਜੀ? ਹੈਲੋ ਜੀ ਜਾਗਰਦੇਵ ਜਾਗਰਦੇਵ ਜੀ ਜੀ, ਆਇਆਂ ਨੂੰ ਕਹਿੰਦੇ ਆ, ਆਪ ਨੂੰ ਵਧਾਈਆਂ ਦਿੰਦੇ ਆ, ਵਿਆਹ ਖਾ ਕੇ ਆਏ ਆ, ਨਾਲੇ ਕਰਕੇ ਆਏ ਆ, ਅਤੇ ਚਲੋ ਹਾਲ ਚਾਲ ਨਾਲੇ ਉੱਥੇ ਸਵਾਰ ਕੇ ਦੇਖ ਕੇ ਆਏ ਆਪਣੇ ਪੰਜਾਬ ਦਾ, ਤੇ ਬਹੁਤ ਵਧੀਆ। ਪੰਜਾਬ ਦਾ ਨਹੀਂ ਬੀਬੀ ਜੀ, ਇਟਲੀ ਦਾ। ਕਹਿੰਦੀ ਇਟਲੀ ਗਏ ਸੀ? ਹਾਂਜੀ। ਅੱਛਾ, ਮੈਂ ਕਿਹਾ ਸਰ ਇੰਡੀਆ ਚ ਗਏ ਸੀ? ਨਹੀਂ ਜੀ, ਨਹੀਂ ਨਹੀਂ, ਇਟਲੀ ਗਏ ਸੀ। ਚਲ ਕੋਈ ਨਹੀਂ, ਉਹ ਵੀ ਆਪਣੀ ਹੈ, ਇਟਲੀ ਵੀ ਆਪਣੀ ਹੈ ਨਾ। ਜੀ ਜੀ। ਤੇ ਰਾਜੀ ਖੁਸ਼ੀ ਰੱਖੇ ਸਾਰਿਆਂ ਨੂੰ ਆਪ ਆਪਣੇ ਸਾਹਾਂ ਦੇ ਵਿੱਚ ਜੀ। ਤੇ ਅੱਜ ਤੁਸੀਂ ਬਨਜਾਰਿਆਂ ਦੀਆਂ ਚੂੜੀਆਂ ਉਹਦੇ ਪਿੱਛੇ ਵੀ ਲੱਗੀਆਂ ਆ, ਤੇ ਬਹੁਤ ਸੋਹਣੀਆਂ। ਹੁਣ ਤਾਂ ਕੁਦਰਤੀ ਬਾਬੇ ਦੀ ਮਿਹਰ ਦੇ ਨਾਲ ਇੱਥੇ ਵੀ ਬੰਗਾਂ ਬਹੁਤ ਆ ਜੀ ਜੀ। ਤੇ ਜਦ ਜਦੋਂ ਅਸੀਂ ਆਏ ਸੀ ਤਾਂ ਬੰਗਾਂ ਚੂੜੀਆਂ ਤੇ ਪਰਾਂਦੀਆਂ ਬਹੁਤ ਲੈ ਕੇ ਆਉਂਦੇ ਹੁੰਦੇ ਸੀ ਜੀ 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 ਜੀ, ਤੇ ਕਾਫੀ ਹੁੰਦੀਆਂ ਸੀਗੀਆਂ ਸਾਡੇ ਕੋਲ। ਹਾਂਜੀ। ਤੇ ਤੁਸੀਂ ਆ ਜਿੱਦਾਂ ਭੈਣਾਂ ਦੇ ਜਿਹੜੇ ਗਾਣੇ ਸੁਣੇ ਆ ਚੂੜੀਆਂ ਦੇ ਬਾਰੇ, ਹਾਂਜੀ ਹਾਂਜੀ, ਤੇ ਕਈ ਪੁਰਾਣੇ ਸਾਡੇ ਕੋਲ ਹੋਏ ਹੋਏ ਸੀ, ਤੇ ਹੁਣ ਜਦੋਂ ਗਾਏ ਨਾ ਇੱਕਦਮ ਦਿਮਾਗ ਦੇ ਵਿੱਚ ਆ ਗਿਆ ਆ ਜੀ ਜੀ। ਉਹ ਜਿਹੜਾ ਕੁੜੀ ਨੇ ਗਾਇਆ ਸੀ ਨਾ, ਭਾਬੀ ਦੀਆਂ ਪੱਕੀਆਂ ਬਥੇਰੇ ਚੀਜ਼ ਖਾਧੀਆਂ ਨੇ, ਹੁਣ ਮੈਨੂੰ ਤੇਰੀਆਂ ਦਾ ਚਾਹ। ਤੀਵੀਂ ਆਦਮੀ ਦੀਆਂ ਗੱਲਾਂ ਕਰਦੇ ਸੀ ਨਾ, ਉਹ ਮੇਰੇ ਦਿਮਾਗ ਵਿੱਚ ਇਹ ਨੀ ਕਿ ਇੱਕ ਕੱਖ ਜਿੱਦਾਂ ਕਹਿੰਦੇ ਹੁੰਦੇ ਆ ਜਾਂਦਾ, ਬਹੁਤ ਸੋਹਣਾ ਲੱਗਿਆ, ਬਹੁਤ ਵਧੀਆ ਲੱਗਿਆ। ਤੇ ਮੈਂ ਤਾਂ ਤੁਹਾਡਾ ਧੰਨਵਾਦ ਹੀ ਕਰਨਾ ਸੀ ਆਇਆਂ ਦਾ, ਤੇ ਆਪਣੇ ਨਾਲੇ ਦੁਸਹਿਰੇ ਦੀਆਂ ਵਧਾਈਆਂ ਸਾਰਿਆਂ ਨੂੰ। ਥੈਂਕ ਯੂ ਬੀਬੀ ਜੀ। ਤੁਸੀਂ ਚੂੜੀਆਂ ਹੀ ਨਾ ਚੜਾਈ ਜਾਓ, ਜਲੇਬੀਆਂ ਵੀ ਲਿਆਈ ਦੀਆਂ ਹੁੰਦੀਆਂ ਸੀਆਂ, ਉੱਥੇ ਗਈਆਂ ਬੰਗਾਂ ਤੋਂ ਨਾਲੇ ਆਪਣਾ ਜਲੇਬੀਆਂ ਜਲੂਬੀਆਂ ਵਗੈਰਾ ਕੁੜੀਆਂ ਨੇ ਨੱਠੀਆਂ ਫਿਰਨਾ ਮੇਲਿਆਂ ਦੇ ਵਿੱਚ ਜੀ ਜੀ। ਤੇ ਮੈਨੂੰ, ਮੈਂ ਦੋ ਕੁ ਟੱਪੇ ਕਹਿੰਦੀ ਹਾਂ। ਹਾਂਜੀ। ਤੂੰ ਮੇਰਾ ਵੀਰ ਫਿਰ ਕਹਿ ਦੇਈ, ਆ ਗਿਆ ਬਨਜਾਰਾ ਨੀ ਚੜਾ ਲੈ ਭਾਬੀ ਚੂੜੀਆਂ, ਆ ਗਿਆ ਬਨਜਾਰਾ ਨੀ ਚੜਾ ਲੈ ਭਾਬੀ ਚੂੜੀਆਂ, ਗੁੱਸਾ ਡਾਡਾ ਪਾਰਾ ਦੇ ਰੋਵੀ ਤੇਰੇ ਵੀਰ ਦਾ, ਗੁੱਸਾ ਡਾਡਾ ਪਾਰਾ ਦੇ ਰੋਵੀ ਤੇਰੇ ਵੀਰ ਦਾ। ਥੈਂਕ ਯੂ ਮੇਰੇ ਵੀਰ ਜੀ, ਇੰਨੇ ਮਿਲਣੇ ਬਹੁਤ ਖੁਸ਼ ਰਹੋ, ਬਾਜ ਰਹੋ, ਧੰਨ ਗੁਰਦੇਵ। ਧੰਨ ਗੁਰਦੇਵ ਬੀਬੀ ਜੀ, ਧੰਨ ਗੁਰਦੇਵ, ਬਹੁਤ ਬਹੁਤ ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ, ਕਿਆ ਬਾਤ ਜੀ। ਪਹਿਲੇ ਪੁਰਾਣੀਆਂ ਦੇ ਵਿੱਚ ਇੱਕੋ ਰੰਗ ਦੀਆਂ ਹੁੰਦੀਆਂ ਸੀ, ਕੱਚ ਦੀਆਂ ਜ਼ਿਆਦਾ ਹੁੰਦੀਆਂ ਸੀ, ਤੇ ਉਦੋਂ ਬਾਅਦ ਪਲਾਸਟਿਕ ਦੀਆਂ ਹੋ ਗਈਆਂ। ਹਾਂਜੀ। ਤੇ ਉਸ ਤੋਂ ਬਾਅਦ ਜਿੱਦਾਂ ਸਪਰਿੰਗ ਜਿਹਾ ਨਹੀਂ ਹੁੰਦਾ, ਇਹੋ ਜਿਹੀਆਂ ਵੀ ਆਉਣ ਲੱਗ ਪਈਆਂ ਸੀ ਅੱਜ ਕੱਲ੍ਹ ਤੇ, ਜਿਸ ਤਰ੍ਹਾਂ ਪਰ ਬੀਬੀ ਜੀ ਹੁਣੀ ਦੇ ਗਏ। ਹੈਲੋ ਜੀ ਜਾਗਰਦੇਵ ਜੀ, ਕੌਣ ਤੇ ਕਿੱਥੋਂ ਜੀ? ਮੈਂ ਜੀ ਕਰੁਣਾਰ ਕੀ ਦੱਸਾਂ ਜੀ, ਲੱਗ ਜਾਣਾ। ਪਹਿਲਾਂ ਬਣਦੀ ਬੰਗ। ਹੈਲੋ ਜੀ ਸਰ ਜੀ, ਜਲਦੀ ਦੱਸ ਦੇਣਾ ਆਪਣੇ ਕੋਲ। ਹਾਂਜੀ, ਮੇਰੀ ਸੈਕਿੰਡ ਹੈ ਜੀ। ਬਣਦੀ ਬੰਗ ਤੇ ਫਿਰ ਬਣਦੀ ਹੈ ਚੂੜੀ, ਜਿਹਦੀ ਰੰਗਤ ਹੁੰਦੀ ਹੈ ਗੂੜੀ ਗੂੜੀ ਜੀ, ਫਿਰ ਬਣਦਾ ਹੈ ਚੂੜਾ ਜੀ, ਜਿਹਦਾ ਰੰਗ ਹੁੰਦਾ ਗੂੜਾ ਗੂੜਾ ਜੀ। ਆਹਾ ਹਾ, ਹਾਂਜੀ। ਹੈਲੋ ਭਾਜੀ। ਹਾਂਜੀ, ਬੰਗ ਹੁੰਦੀ ਕੱਚ ਵਰਗੀ ਜੀ, ਜਿਹੜੀ ਚੋੜ ਲੱਗੇ ਟੁੱਟ ਜਾਂਦੀ ਹੈ, ਟੁੱਟ ਜਾਵੇ। ਉਹ ਚੂੜਾ ਇੱਕ ਉਹ ਹੈ ਜਿਹੜਾ ਜ਼ਿੰਦਗੀ ਵਿੱਚ ਨਾ ਟੁੱਟੇ, ਇੱਕ ਵਾਰ ਟੁੱਟ ਜਾਵੇ ਤਾਂ ਫਿਰ ਮੁੜ ਕੇ ਨਹੀਂ ਜੁੜਦਾ। ਵਾਹ ਵਾਹ, ਵਾਹ ਜੀ ਵਾਹ। ਪਾਣੀ ਟੁੱਟਿਆ ਜੁੜ ਜਾਂਦਾ ਜੀ, ਪਰ ਦਿਲ ਟੁੱਟਿਆ, ਦਿਲ ਟੁੱਟਿਆ ਕਦੇ ਜੁੜਦਾ ਨਹੀਂ। ਵਾਹ, ਕੋਸ਼ਿਸ਼ਾਂ ਕਰੀਏ ਜੀ। ਰੂਪ ਸਰਾਇ ਜੀ ਜੀ, ਹੈਲੋ। ਮੈਂ ਰੂਪ ਸਰਾਇ ਜੀ। ਹਾਂਜੀ ਸਰ ਜੀ, ਟਾਈਮ ਹੋ ਗਿਆ ਜੀ, ਟਾਈਮ। ਹਾਂਜੀ, ਮੇਰੇ ਤੁਹਾਡੀ ਬਾਹ ਬਾਹ ਆ, ਬੱਲੇ ਬੱਲੇ ਆ ਤੁਹਾਡੀ। ਬਹੁਤ ਬਹੁਤ ਧੰਨਵਾਦ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ। ਚਲੋ ਜੀ, ਇਸਦੇ ਨਾਲ ਹੀ ਹੁਣ ਅਸੀਂ ਕੋਲ ਔਰ ਨਹੀਂ ਲਵਾਂਗੇ, ਕਿਉਂਕਿ ਸਾਡੇ ਕੋਲ ਤਕਰੀਬਨ ਇੱਕ ਮਿੰਟ ਰਹਿ ਗਿਆ ਹੈ। ਸੋ ਇਸ ਦੇ ਨਾਲ ਹੀ ਮੈਂ ਇੱਕ ਵਾਰੀ ਫਿਰ ਸਾਰੇ ਬੰਗਾ ਪਰਿਵਾਰ, ਸੋਢੀ ਪਰਿਵਾਰ, ਸਾਰਿਆਂ ਨੂੰ ਇਟਲੀ ਦੇ ਵਧਾਈਆਂ ਦਿੰਦਾ ਹਾਂ। ਸੋ ਅਖੀਰ ਦੇ ਵਿੱਚ ਜਿਸ ਤਰ੍ਹਾਂ ਮੈਂ ਕਹਿੰਦਾ ਹੁੰਦਾ, ਲੈ ਖਾਇਆਰ ਹਵਾਲ ਰੱਬ ਦੇ ਹੋ ਮਿਲੇ ਚਾਰ ਦਿਨਾਂ ਜਿਸ ਦਿਨ ਵਾਹਿਗੁਰੂ ਫਿਰ ਕਿਤੇ ਚਾਇਆ ਉਸ ਦਿਨ ਫਿਰ ਮਿਲਾਂਗੇ, ਉਸ ਦਿਨ ਫਿਰ ਮਿਲਾਂਗੇ। ਸੋ ਇਹਦੇ ਨਾਲ ਹੀ ਸਾਡੀ ਸਮਾਪਤੀ ਹੈ। ਸੋ ਇਸ ਦੇ ਨਾਲ ਅਗਲੇ ਹਫ਼ਤੇ ਇਸੇ ਹੀ ਤਰ੍ਹਾਂ ਅਸੀਂ ਕੋਈ ਨਾ ਕੋਈ ਵੱਖਰੇ ਟੋਪਿਕ ਦੇ ਨਾਲ, ਵੱਖਰੇ ਵਿਸ਼ੇ ਦੇ ਨਾਲ ਤੁਹਾਡੇ ਰੂਬਰੂ ਹੋਵਾਂਗੇ। ਅਖੀਰ ਦੇ ਵਿੱਚ ਮੇਰੇ ਵੱਲੋਂ ਰੂਪ ਸੰਭਰਾਏ ਕੈਂਤ ਜੀ ਔਰ ਸਾਡੇ ਮੋਮੀ ਜੀ ਅਤੇ ਕਾਂਚੀ ਟੀਵੀ ਦੀ ਪੂਰੀ ਟੀਮ ਵੱਲੋਂ ਸਾਰੇ ਦਰਸ਼ਕਾਂ ਨੂੰ ਜੈ ਗੁਰਦੇਵ, ਧੰਨ ਗੁਰਦੇਵ।